ਜਾਣਾ। ਤੇ ਮੈਂ ਡਰਾਈਵਰ ਨੂੰ ਆਖਿਆ, ਮੈਂ ਯਾਰ ਪਾਕਿਸਤਾਨ ਨੂੰ ਵੀ ਆਇਆ ਤੇ ਤੇਰਾ ਸਟੇ ਜ਼ਿਆਦਾ ਟਾਈਮ ਕਰੇਗਾ ਤੇ ਮੈਂ ਲੇਟ ਹੋ ਜਾਣਾ, ਮੈਨੂੰ ਫਿਰ ਇੰਨਾ ਪਿਛਾ ਮੁੜ ਕੇ ਆਉਣਾ ਪੈਣਾ ਅਗਰ ਤੂੰ ਜਲਦੀ ਪਹੁੰਚਾਵੇਂ। ਤੇ ਸਿੱਖ ਇਸ ਗੱਲੋਂ ਸ਼ੇਰ ਦਿਲ ਨੇ, ਉਹਨੇ ਕਿਹਾ ਮੈਂ ਰਾਤ ਜਿਹੜਾ ਟਾਈਮ ਹੈ ਨਾ ਮੇਰਾ, ਮੈਂ ਉਹ ਟਾਈਮ ਛੱਡ ਦਿਆਂਗਾ ਤੁਹਾਡੇ ਵਾਸਤੇ। ਹਾਂ, ਉਹਨੇ ਕਿਹਾ ਇੱਥੇ ਗੱਡੀ ਦਾ ਪੌਣਾ ਘੰਟਾ ਰੈਸਟ ਹੈ। ਜਦੋਂ ਮੈਨੂੰ ਇੰਨੀ ਗੱਲ ਕੀਤੀ, ਉਹਨੇ 5 ਮਿੰਟ ਰੈਸਟ ਕੀਤੀ, ਅੱਡੇ 'ਚ ਬੱਸ ਕੱਢ ਲਈ। ਅੱਗੇ ਫਿਰ ਇੱਕ ਦੋ ਅੱਡਿਆਂ 'ਤੇ ਉਹਨੇ ਕੁਝ ਜ਼ਿਆਦਾ ਟਾਈਮ ਖਲੋਣਾ ਸੀ, ਉਹ ਥੋੜ੍ਹਾ ਟਾਈਮ ਉਹਨੇ ਉੱਥੋਂ ਹੀ ਮੇਰਾ ਟਾਈਮ ਕੱਢਿਆ। 3:30 ਵਜੇ ਪੂਰੇ ਉਹਨੇ ਜਮੁਨਾ ਨਗਰ ਪਹੁੰਚਾ ਦਿੱਤਾ। ਹਾਂਜੀ, ਉਹ ਫਿਰ ਉੱਤਰ ਕੇ ਮੈਨੂੰ ਬੱਸ ਤੋਂ ਮਿਲਿਆ, ਉਹਨੇ ਕਿਹਾ ਲੈ ਵੀ ਪਾਕਿਸਤਾਨੀ ਆ, ਮੈਂ ਤੇ ਤੈਨੂੰ ਦਫ਼ਤਰ ਟਾਈਮ ਦੇ ਵਿੱਚ ਪਹੁੰਚਾ ਦਿੱਤਾ। ਬੜੀ ਗੱਲ ਹੈ ਜੀ। ਅਤੇ ਮੈਂ ਆਇਆ, ਮੈਂ ਕਿਹਾ ਅੱਬਾ ਜੀ ਤੁਹਾਡੇ ਪੁੱਤਰਾਂ ਦਾ ਆਰਡਰ ਆਇਆ ਕਿ ਤਿਆਰ ਹੋਵੋ, ਤੁਸੀਂ ਉਮਰੇ 'ਤੇ ਜਾਣਾ। ਉਹਨਾਂ ਨੇ ਕਿਹਾ ਮੈਨੂੰ ਇੱਕ ਵਾਰ ਮੇਰਾ ਦੇ ਦੇ ਸੁਖਾ ਦਿਓ, ਬਜ਼ੁਰਗਾਂ ਨੇ ਕਿਹਾ। ਹਾਂਜੀ, ਉਸ ਤੋਂ ਬਾਅਦ ਮੈਂ ਉਮਰਾ ਕਰਾਂਗਾ। ਉਹਨਾਂ ਨੇ ਕਿਹਾ ਮੇਰਾ ਹੱਜ ਹੀ ਹੋ ਜਾਏਗਾ। ਲੱਗਦੇ ਸਨ ਬਜ਼ੁਰਗਾਂ ਦੇ ਕੀ ਕੰਡੀਸ਼ਨ? ਬਜ਼ੁਰਗਾਂ ਨੂੰ ਤਾਂ ਦੂਰੋਂ ਹੀ ਜਿਸ ਟਾਈਮ ਉਹ ਪਿੰਡ ਦੀ ਹੱਦ 'ਚ ਨਹੀਂ ਵੜੇ, ਉਹਨੇ ਕਿਹਾ ਇੱਥੇ ਬਾਗ ਹੁੰਦੇ ਸਨ ਤੇ ਵਾਕਈ ਚੰਦ ਬੂਟੇ ਅੰਬਾਂ ਦੇ ਵੇਖੇ ਨੇ ਤੇ ਬਹੁਤ ਐਡੇ ਐਡੇ। ਉਹਨੇ ਕਿਹਾ ਇਹ ਚੰਦ ਰਹਿ ਗਏ ਨੇ, ਬਾਕੀ ਵੱਡੇ ਗਏ। ਬਜ਼ੁਰਗ ਉਹਨਾਂ ਨੇ ਕਿਹਾ ਇੱਧਰ ਨੂੰ ਚੱਲੋ ਜੇ, ਇਸ ਗਲੇ ਅੱਗੇ ਗਏ ਆ। ਉਹਨੇ ਕਿਹਾ ਇੱਥੇ ਖੜਾ ਕਰ ਦੇ ਮੋਟਰਸਾਈਕਲ, ਮੈਂ ਖੜਾ ਰਿਹਾ। ਉੱਥੇ ਇੱਕ ਬਾਬਾ ਜਿਹਾ ਬੈਠਾ ਸੀ, ਉਹ ਵੀ ਬਜ਼ੁਰਗਾਂ ਤੋਂ ਜ਼ਿਆਦਾ ਉਮਰ ਦੇ ਸਨ, ਬਹੁਤੇ ਜ਼ਈਫ ਹੋਏ ਸਨ, ਬਜ਼ੁਰਗ ਨਹੀਂ ਸਨ ਹਾਲੇ ਇੰਨੇ ਬੁੱਢੇ ਹੋਏ। ਉਹ ਜਾਂਦਿਆਂ ਸਾਰੇ ਉਹ ਬਾਬੇ ਨੇ ਸਰਦੀ ਦਾ ਮੌਸਮ ਦੀ ਬੁੱਕਲ ਮਾਰੀ ਸੀ, ਉਹਨੇ ਫਟਾਫਟ ਹੀ ਮੇਰਾ ਖਿਆਲ ਕਿ ਵਾਹ ਵਾਹੀ ਦੂਰ ਸੀ ਚੰਦ ਕਦਮ, ਉਹਨੇ ਜਾਂਦੇ ਹੀ ਪਛਾਣ ਲਿਆ ਉਹਨੇ ਕਿ ਫਲਾਣਾ ਆ ਗਿਆ, ਵੀ ਮੇਰਾ ਯਾਰ ਆ ਗਿਆ। ਮੁੰਡਾ ਆਇਆ, ਉਹਨੇ ਮੈਨੂੰ ਮੋਟਰਸਾਈਕਲ 'ਤੇ ਬਿਠਾਇਆ ਅਤੇ ਖੂਹ 'ਤੇ ਲੈ ਗਿਆ। ਬਾਕੀ ਖੂਹ ਖਲੋਤਾ ਜਿਹੜੇ ਉੱਥੇ ਵਾਹੀ ਕਰਨ ਡਿਆ, ਮੈਂ ਉਹਨਾਂ ਨੂੰ ਪੁੱਛਿਆ ਜਿਵੇਂ ਤੁਹਾਨੂੰ ਦੱਸਿਆ ਸੀ ਬਜ਼ੁਰਗਾਂ ਨੇ ਇੱਥੇ ਕਹਾਣੀਆਂ। ਹਾਂਜੀ, ਉਵੇਂ ਹੀ ਖੂਹ ਸੀ ਉੱਥੇ, ਉਸ ਤਰ੍ਹਾਂ ਖੂਹ ਸੀ, ਇਹਨਾਂ ਨੇ ਕਿਹਾ ਨਾ ਜੇ ਤੁਹਾਡੀ ਹੁੰਦੀ ਮਗਰ ਆਉਂਦੀ ਨਾ। ਅਤੇ ਬਜ਼ੁਰਗਾਂ ਨੇ ਇਹ ਵੀ ਗੱਲ ਕਹੀ, ਉਹਨੇ ਕਿ 10 ਪਿੰਡਾਂ 'ਚ ਕਿਸੇ ਕੋਲ ਖੂਹ ਲਵਾਉਣ ਦੀ ਜ਼ਰੂਰਤ ਨਹੀਂ, ਤੁਹਾਡੇ ਦਾਦੇ ਨੇ ਖੂਹ ਲਵਾਇਆ ਸੀ। ਅੱਛਾ, ਬਾਕੀ ਖੂਹ ਵੇਖਿਆ ਜਿਹੜੇ ਉੱਥੇ ਜ਼ਮੀਨ 'ਤੇ ਕਾਬਲ ਸਨ, ਉਹਨਾਂ ਨੂੰ ਜਾ ਕੇ ਪੁੱਛਿਆ ਜੇ ਜ਼ਮੀਨ, ਉਹਨੇ ਕਿਹਾ ਜੀ ਇਹ ਜ਼ਮੀਨ ਸਦਰਦੀਨ ਦੀ ਜ਼ਮੀਨ ਹੁੰਦੀ ਸੀ, ਉਹ ਪਾਕਿਸਤਾਨ ਬਣਿਆ ਖਰੇ ਕਿੱਥੇ ਮਰ ਗਿਆ ਦਾਦਾ ਜੀ ਦਾ ਨਾਮ ਸੀ ਸਦਰ। ਹਾਂਜੀ, ਅਤੇ ਉਹਨੇ ਕਿਹਾ ਕਾਗਜ਼ ਗਏ ਨੇ ਅਤੇ ਵਾਪਸ ਆ ਗਏ ਨੇ, ਉਹ ਲੱਭੇ ਹੀ ਨਹੀਂ, ਮਰ ਗਲ ਗਏ ਨੇ, ਅਤੇ ਜ਼ਮੀਨ ਗੌਰਮੈਂਟ ਦੀ ਹੋ ਗਈ ਅਤੇ ਗੌਰਮੈਂਟ ਨੇ ਸਾਨੂੰ ਅਲਾਟ ਕੀਤੀ। ਸਭ ਦਾ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਨੂੰ ਵੀ ਦਬਾ ਦਿਓ ਨਵੀਆਂ ਵੀਡੀਓ ਦੇਖਣ ਵਾਸਤੇ। ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ, ਅਦਾਬ ਦੋਸਤੋ। ਅੱਜ ਨਵੀਂ ਕਹਾਣੀ ਨਵੇਂ ਸਫ਼ਰਨਾਮੇ ਦੇ ਨਾਲ ਹਾਜ਼ਰ ਹੋਏ ਹਾਂ। ਇਹ ਦੋਸਤ ਜੋ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਵੀ ਇੰਡੀਆ ਦਾ ਸਫ਼ਰ ਕਰਕੇ ਆਏ, ਆਪਣੇ ਬਜ਼ੁਰਗਾਂ ਦੇ ਨਾਲ ਆਪਣਾ ਪਿੰਡ ਵੇਖ ਕੇ ਆਏ। ਆਓ ਮਿਲਦੇ ਇਹਨਾਂ ਨੂੰ ਅਤੇ ਇਹਨਾਂ ਕੋਲ ਗੱਲਬਾਤ ਪੁੱਛਦੇ ਹਾਂ ਇਹਨਾਂ ਦੇ ਸਫ਼ਰ ਦੇ ਬਾਰੇ। ਅਸਲਾਮ ਅਲੈਕਮ। ਵਾਲੇਕੁਮ ਸਲਾਮ ਜੀ। ਹਾਂਜੀ, ਕੀ ਹਾਲ ਹੈ ਸਰ? ਠੀਕ ਠਾਕ ਹੋ? ਅਲਹਮਦੁਲਿਲਾ, ਸ਼ੁਕਰ ਹੈ। ਕੀ ਨਾਮ ਹੈ ਸਰ ਤੁਹਾਡਾ? ਅਲੀ ਮੁਹੰਮਦ। ਅਲੀ ਮੁਹੰਮਦ। ਅਤੇ ਤੁਹਾਡੇ ਵਾਲਦ ਸਾਹਿਬ ਦਾ? ਹਾਜੀ ਮੌਜਦੀਨ। ਅਤੇ ਦਾਦਾ ਜੀ ਦਾ? ਸਦਰਦੀਨ। ਸਦਰਦੀਨ। ਕਿਹੜੀ ਕੌਮ ਹੈ ਆਪਣੀ? ਗੁੱਜਰ ਜਣਾ। ਅਤੇ ਗੋਤ ਕਿਹੜੀ? ਗੋਤ ਅਸੀਂ ਲਾਲੀ ਹਾਂ। ਲਾਲੀ। ਇਹ ਤੁਹਾਡੇ ਜਿਹੜੇ ਬਜ਼ੁਰਗ ਸਨ ਪਾਰਟੀਸ਼ਨ ਟਾਈਮ ਇੱਥੋਂ ਦੇ ਨੇ ਕਿ ਇੰਡੀਆ ਤੋਂ ਆਏ ਨੇ? ਇੰਡੀਆ ਤੋਂ। ਇੰਡੀਆ ਤੋਂ। ਕਿਹੜਾ ਪਿੰਡ ਸੀ ਤੁਹਾਡਾ? ਪਿੰਡ ਸੀ ਰਾਓ ਮਾਜਰਾ। ਰਾਓ ਮਾਜਰਾ। ਇਹਦੀ ਕਿਹੜੀ ਤਹਿਸੀਲ ਅਤੇ ਜ਼ਿਲ੍ਹਾ ਸੀ? ਇਹਦਾ ਤਹਿਸੀਲ ਨਰੈਣਗੜ੍ਹ, ਜ਼ਿਲ੍ਹਾ ਅੰਬਾਲਾ। ਅੰਬਾਲਾ। ਹਾਂ, ਮੇਰਾ ਖਿਆਲ ਹੈ ਕਿ ਗਲਬਨ ਜਗਾਦਰੀ ਜਾਂ ਤਹਿਸੀਲ, ਨਹੀਂ ਤਹਿਸੀਲ ਨਰੈਣਗੜ੍ਹ ਸੀ, ਥਾਣਾ ਵਗੈਰਾ ਕੋਈ ਜਗਾਦਰੀ ਦਾ ਵੀ ਨਾਲ ਨਾਂ ਲੈਂਦੇ ਹੁੰਦੇ ਸਨ, ਬੋਲਦੇ ਹੁੰਦੇ ਸਨ ਕਿ ਜਗਾਦਰੀ ਅਸੀਂ ਜਾਂਦੇ ਸਾਂ ਕੋਈ ਸ਼ਹਿਰ। ਸਾਰਾ ਗੁਜਰਾਂ ਦਾ ਪਿੰਡ ਸੀ? ਹਾਂਜੀ, ਗੁਜਰਾਂ ਦਾ ਪਿੰਡ ਸੀ, ਗੁਜਰੀ ਜ਼ਿਆਦਾ ਰਹਿੰਦੇ ਸੀ। ਗੁਜਰ ਜ਼ਿਆਦਾ ਰਹਿੰਦੇ। ਅਸੀਂ ਤੁਹਾਡੇ ਕੋਲ ਆਏ, ਸਾਨੂੰ ਪਤਾ ਲੱਗਿਆ ਤੁਸੀਂ ਹਿੰਦੁਸਤਾਨ। ਰਾਜਪੂਤ ਵੀ ਕੁਛ ਰਹਿੰਦੇ ਸਨ? ਅੱਛਾ, ਰਾਜਪੂਤ ਵੀ ਰਹਿੰਦੇ। ਹਾਂਜੀ, ਪਤਾ ਲੱਗਿਆ ਤੁਸੀਂ ਹਿੰਦੁਸਤਾਨ ਹੋ ਕੇ ਆਏ ਹੋ। ਹਾਂਜੀ, ਮੈਂ ਇੰਡੀਆ ਗਿਆ ਹਾਂ ਜੀ। ਕਿਹੜੇ ਸਨ 'ਚ ਗਏ ਸੀ? 10 ਗਿਆ ਜਦੋਂ ਉੱਥੇ ਟ੍ਰੇਨ ਨੂੰ ਅੱਗ ਲੱਗੀ ਹੈ। ਅੱਛਾ, ਉਦੋਂ ਮੈਂ ਇੰਡੀਆ ਦੇ ਵਿੱਚ ਮੌਜੂਦ ਸਾਂ। ਅੱਛਾ, ਉਸ ਤੋਂ 15 ਦਿਨ ਬਾਅਦ ਮੈਂ ਆਇਆ। ਅੱਛਾ ਅੱਛਾ ਅੱਛਾ। ਸਾਨੂੰ ਇਹ ਦੱਸੋ ਤੁਹਾਡਾ ਦੂਸਰਾ ਵੀਜ਼ਾ ਕਿੱਦਾਂ ਲੱਗਿਆ, ਉਹਦੇ ਬਾਰੇ ਪਹਿਲੇ ਦੱਸੋ ਸਭ ਨੂੰ। ਵੀਜ਼ਾ ਮੇਰਾ ਇਸ ਤੋਂ ਲੱਗਿਆ ਇਸ ਤਰ੍ਹਾਂ, ਮੈਂ ਕੁਛ ਹੋਰ ਘਰ ਦੇ ਵਿੱਚ ਹੋਰ ਹੀ ਹਿਸਾਬ ਕਿਤਾਬ ਸੀ ਮੇਰਾ, ਸਾਡੇ ਰਿਸ਼ਤੇਦਾਰ ਆਉਂਦੇ ਸਨ ਮਿਲਣ ਵਾਸਤੇ, ਮਿਲ ਕੇ ਜਾਂਦੇ ਸਨ। ਕਿੱਥੋਂ ਆਉਂਦੇ ਸੀ? ਉੱਥੋਂ ਪਿੱਛੋਂ ਇੰਡੀਆ 'ਚੋਂ। ਨਾ, ਰਿਸ਼ਤੇਦਾਰੀ ਹੈਗੀ ਇੰਡੀਆ ਦੇ ਵਿੱਚ? ਹਾਂਜੀ ਹਾਂਜੀ।
ਕੌਣ ਰਹਿੰਦੇ ਨੇ ਤੁਹਾਡੇ ਉੱਥੇ? ਉੱਥੇ ਮੇਰੇ ਨਾਨਕੇ ਨੇ, ਮੇਰੀਆਂ ਮਾਸੀਆਂ ਨੇ, ਫੁੱਫੀ ਮੇਰੀ ਰਹਿੰਦੀ ਹੈ। ਅੱਛਾ, ਹਾਂਜੀ। ਅਤੇ ਉਹ ਆਉਂਦੇ ਸਨ ਅਤੇ ਆਣ ਕੇ ਅਤੇ ਮਿਲ ਕੇ ਜਾਂਦੇ ਸਨ ਘਰਦਿਆਂ ਨੂੰ, ਅਸੀਂ ਵੀ ਮਿਲਣਾ ਉਹਨਾਂ ਨੂੰ। ਸਾਨੂੰ ਇੰਨੀ ਕੋਈ ਦਿਲਚਸਪੀ ਨਹੀਂ ਸੀ ਉਹਨਾਂ ਨਾਲ। ਕਿਹੜੇ ਇਲਾਕੇ 'ਚ ਰਹਿੰਦੇ ਨੇ ਉੱਥੇ? ਉਹ ਉੱਥੇ ਰਹਿੰਦੇ ਨੇ ਥਾਣਾ ਸਡੌਰਾ ਅਤੇ ਜ਼ਿਲ੍ਹਾ ਆਪਣਾ ਜਮੁਨਾ ਨਗਰ। ਅੱਛਾ, ਥਾਣਾ ਸਡੌਰਾ, ਸੂਬਾ ਹਰਿਆਣਾ। ਅੱਛਾ, ਪਿੰਡ ਦਾ ਨਾਂ ਹੈ ਸਲੇਮਪੁਰ। ਸਲੇਮਪੁਰ 'ਚ ਰਹਿੰਦੇ? ਹਾਂਜੀ, ਸਹੀ ਹੋ ਗਿਆ। ਅਤੇ ਉਹ ਆਉਂਦੇ ਸਨ ਇੱਥੇ, ਉਹਨਾਂ ਨੇ ਆਉਣਾ 2 ਸਾਲ ਬਾਅਦ, 4 ਸਾਲ ਬਾਅਦ ਕੋਈ ਸ਼ਾਦੀਆਂ ਸ਼ੂਦੀਆਂ ਦਾ ਪ੍ਰੋਗਰਾਮ ਕਰਨਾ, ਅੱਬੇਰਾਂ ਨੇ ਲੈਟਰ ਪਾਉਣੇ, ਉਹਨਾਂ ਨੇ ਆਉਣਾ। ਜੇ ਉਹ ਵੀ ਕੋਈ ਸ਼ਾਦੀਆਂ ਸ਼ੂਦੀਆਂ ਕਰਦੇ ਹਨ ਅਤੇ ਬਜ਼ੁਰਗ ਜਾਂਦੇ ਸਨ, ਅਮੀਰ ਵੀ ਜਾਂਦੇ ਸਨ, ਅੱਬੇਰੇ ਵੀ। ਤੁਹਾਡੇ ਨਾਨਕੇ ਉੱਥੇ ਸਨ? ਹਾਂਜੀ, ਹਾਲੇ ਵੀ ਉੱਥੇ ਮੌਜੂਦ ਨੇ ਸਾਡੇ ਨਾਨ ਮਾਮੇ, ਹਾਲੇ ਸਾਡੇ ਹਯਾਤ ਨੇ। ਅੱਛਾ, ਤੁਹਾਡੇ ਵਾਲਦ ਸਾਹਿਬ ਦੀ ਸ਼ਾਦੀ ਜਦੋਂ ਹਿੰਦੁਸਤਾਨ ਪਾਕਿਸਤਾਨ ਇਕੱਠਾ ਸੀ ਉਦੋਂ ਹੋਈ ਸੀ 47 ਵੇਲੇ ਕਿ ਬਾਅਦ 'ਚੋਂ ਹੋਈ? ਪਹਿਲਾਂ ਹੋ ਗਈ ਸੀ। ਅੱਛਾ, ਸਾਡੇ ਗੁਜਰਾਂ ਦੇ ਵਿੱਚ ਨਾ ਛੋਟੇ ਛੋਟੇ ਬੱਚਿਆਂ ਦੀਆਂ ਸ਼ਾਦੀਆਂ ਕਰ ਦਿੰਦੇ ਨੇ। ਅੱਛਾ, ਇਹਨਾਂ ਦੀ ਬਚਪਨ 'ਚ ਸ਼ਾਦੀ ਹੋ ਗਈ। ਅੱਛਾ, ਬਚਪਨ 'ਚ ਸ਼ਾਦੀ ਹੋ ਗਈ। ਹਾਂਜੀ, ਜਦੋਂ ਫਿਰ ਆਏ ਨੇ ਸਾਡੀ ਅਮੀਰਾਂ ਨੂੰ ਬਾਅਦ 'ਚ ਲੈ ਕੇ ਆਏ ਨੇ, ਜਦੋਂ ਉਜਾੜੇ ਪੈ ਗਏ ਉਸ ਤੋਂ ਬਾਅਦ 'ਚ ਲੈ ਕੇ ਆਏ ਨੇ। ਸਹੀ ਹੋ ਗਿਆ। ਹਾਂਜੀ, ਇਹ ਫਿਰ ਪਹਿਲਾਂ ਸ਼ਾਦੀਆਂ ਕਰ ਦਿੰਦੇ ਨੇ ਬਚਪਨ 'ਚ ਛੋਟੇ ਛੋਟੇ ਨੇ ਗੁਜਰਾਂ ਦੇ ਵਿੱਚ, ਅਤੇ ਫਿਰ ਪਿੱਛੋਂ ਕਈ ਕਈ ਸਾਲ ਬਾਅਦ ਫਿਰ ਜਦੋਂ ਮੁਕਲਾਵੇ ਲਿਆਉਂਦੇ ਨੇ, ਜੇ ਟੋਲ ਟਰਾਈ ਜਿਸ ਤਰ੍ਹਾਂ ਅਸੀਂ ਕਰਨੇ ਇੱਥੇ, ਇਹ ਫਿਰ ਬਾਅਦ 'ਚ ਹੁੰਦੇ ਹਨ। ਅੱਛਾ, ਬਾਅਦ 'ਚ? ਹਾਂਜੀ, ਉਹ ਆ ਗਏ ਨੇ, ਆਣ ਕੇ ਫਿਰ ਇੱਥੇ ਆਬਾਦ ਹੋਏ ਨੇ। ਪਹਿਲਾਂ ਉਹ ਜ਼ਿਲ੍ਹਾ ਹਫਸਾਬਾਦ ਜਿਹੜਾ ਹੁਣ ਬਣਿਆ ਇੱਥੇ ਟੁਰ ਗਏ ਨੇ, ਇੱਥੇ ਸ਼ਹਿਰ ਦੇ ਵਿੱਚ ਉਹ ਨਹੀਂ ਰਹੇ। ਉਹਨੇ ਕਿਹਾ ਅਸੀਂ ਪਿੰਡਾਂ ਦੇ ਰਹਿਣ ਵਾਲੇ ਲੋਕ ਹਾਂ, ਸਾਡਾ ਸ਼ਹਿਰ 'ਚ ਨਹੀਂ ਗੁਜ਼ਾਰਾ। ਉੱਥੋਂ ਉੱਠੇ ਨੇ ਫਿਰ ਸੰਗਲੇ ਚਲੇ ਗਏ ਨੇ, ਅਤੇ ਸੰਗਲੇ ਗਏ ਨੇ, ਸੰਗਲੇ ਤੋਂ ਉੱਠੇ ਨੇ ਫਿਰ ਸਾਹੀਵਾਲ ਚਲੇ ਗਏ ਨੇ। ਸਾਹੀਵਾਲ ਉਹਨਾਂ ਦੇ ਪਿੰਡ ਦੇ ਰਾਜਪੂਤ ਬੈਠੇ ਸਨ, ਉਹਨਾਂ ਨੂੰ ਪਤਾ ਲੱਗਾ ਅਤੇ ਉਹ ਲੈ ਗਏ। ਉਹਨੇ ਕਿਹਾ ਗੁਜਰੋ ਤੁਸੀਂ ਇੱਥੇ ਕਿੱਥੇ ਮੇਰੇ ਪਿੰਡ ਦੇ ਬੈਠੇ ਹੋ? ਫਿਰ ਬਾਅਦ 'ਚ ਸਾਨੂੰ ਇੱਥੇ ਕੋਈ ਕੁਛ ਜਿਹੜੇ ਮਰਲੇ ਮਿਲੇ ਨੇ, ਫਿਰ ਬਜ਼ੁਰਗ ਇੱਥੇ ਆ ਗਏ ਨੇ। ਅਤੇ ਅੱਛਾ, ਤੁਸੀਂ ਹੁਣ ਆਪਣੇ ਸਫ਼ਰ ਦੇ ਬਾਰੇ ਦੱਸੋ। ਤੁਸੀਂ ਤੁਹਾਡੇ ਰਿਸ਼ਤੇਦਾਰ ਆਉਂਦੇ ਸੀ ਇੱਥੇ, ਹਾਂਜੀ, ਫਿਰਨ ਤੁਰਨ ਵੀ, ਵਿਆਹਾਂ ਸ਼ਾਦੀਆਂ 'ਚ ਵੀ, ਤੁਹਾਡਾ ਕਿੱਦਾਂ ਦਿਲ ਕਰ ਪਿਆ ਵੀ ਮੈਂ ਜਾਣਾ ਉੱਥੇ? ਉਹ ਆਉਂਦੇ ਸਨ, ਮਾਸੜ ਆ ਗਿਆ, ਮਾਮੇ ਆ ਗਏ, ਮਾਸੀਆਂ ਆ ਗਈਆਂ ਵਡੇਰੇ ਵਡੇਰੇ। ਇੱਕ ਸਾਡੇ ਫੁੱਫੀ ਦੀ ਬੇਟੀ ਆਈ। ਅੱਛਾ, ਉਹ ਸਾਡੇ ਮਾਮੇ ਦੇ ਘਰ ਸਾਡੀ ਫੁੱਫੀ ਸੀ, ਉਹ ਜਦੋਂ ਬਜ਼ੁਰਗ ਸਨ ਉਹਨਾਂ ਕਿਹਾ ਮੈਂ ਜਾਣਾ ਹੈ। ਉਹ ਜਿਹੜੀ ਸਾਡੀ ਫੁੱਫੀ ਦੀ ਬੇਟੀ ਸੀ ਨਾ, ਉਹਨੇ ਕਿਹਾ ਵੀ ਅੱਬਾ ਜੀ ਮੇਰਾ ਵੀ ਦਿਲ ਕਰਦਾ। ਅੱਛਾ, ਮੈਂ ਵੀ ਪਾਕਿਸਤਾਨ ਆਪਣੇ ਉਹਨਾਂ ਦੇ ਨਾਨਕੇ ਇੱਧਰ ਹੋਏ, ਸਾਡੀ ਫੁੱਫੀ ਦੇ ਜਿਹੜੇ ਔਲਾਦ ਸੀ। ਅੱਛਾ, ਉਹ ਬੇਟੀ ਸੀ, ਉਹਨੇ ਕਿਹਾ ਵੀ ਮੈਂ ਵੀ ਆਪਣੇ ਮਾਮਿਆਂ ਨੂੰ ਵੇਖ ਕੇ ਆਉਣਾ। ਅੱਛਾ, ਉਹ ਜਿਸ ਟਾਈਮ ਇੱਥੇ ਆ ਗਏ ਅਤੇ ਉਹਨਾਂ ਨੇ ਆਣ ਕੇ ਇਹ ਗੱਲ ਆਖੀ ਕਿ ਅੱਗੇ ਤਾਂ ਹੁੰਦੇ ਸਨ ਵਡੇਰੇ, ਉਹਨੇ ਕਿਹਾ ਬਾਈ ਵੇਖ ਲਾ ਹੁਣ ਮੈਂ ਮਿਲਣਾ ਹੀ, ਹੁਣ ਤੁਹਾਡੀ ਵਾਰੀ। ਅੱਛਾ, ਉਹਨੇ ਕਿਹਾ ਤੁਹਾਨੂੰ? ਹਾਂਜੀ, ਮੈਂ ਇਨਸ਼ਾਅੱਲਾ ਜੇ ਰੱਬ ਨੂੰ ਮਨਜ਼ੂਰ ਹੋਇਆ ਨਾ। ਉਹਨਾਂ ਨੇ ਇਹ ਗੱਲ ਕਹੀ, ਉਹ ਰਹੇ ਨੇ ਇੱਥੇ 2 ਮਹੀਨੇ। ਮੈਂ ਉਹਨਾਂ ਨੂੰ ਕਿਸੇ ਨੂੰ ਘਰ ਵਿੱਚ ਨਹੀਂ ਦੱਸਿਆ ਮੈਂ ਪਾਸਪੋਰਟ ਬਣਵਾ ਲਿਆ ਆਪਣਾ। ਅੱਛਾ, ਚੋਰੀ ਕਰਦਿਆਂ ਤੋਂ ਚੋਰੀ ਪਾਸਪੋਰਟ ਬਣਵਾ ਕੇ ਜਾ ਕੇ ਅਤੇ ਮੈਂ ਅੰਬੈਸੀ ਪੇਸ਼ ਹੋ ਗਿਆ, ਜਾ ਕੇ ਮੈਂ ਪਾਸਪੋਰਟ ਜਮ੍ਹਾਂ ਕਰਵਾ ਗਏ, ਇਕੱਲੇ ਹੀ, ਕਿਸੇ ਨੂੰ ਨਹੀਂ ਦੱਸਿਆ ਘਰ 'ਚ। ਅੱਛਾ, ਉੱਥੇ ਜਮ੍ਹਾਂ ਕਰਵਾ ਦਿੱਤਾ ਅਤੇ ਉਹ ਮੇਰਾ ਵੀਜ਼ਾ ਵੀ ਵਾਸਤੇ ਤੁਹਾਨੂੰ ਕੋਈ ਸਪੋਂਸਰ ਵੀ ਭੇਜਿਆ ਉਹਨਾਂ ਨੇ ਉੱਥੋਂ ਕਿ ਗੁੱਸਾ ਦੱਸਿਆ ਉਹਨਾਂ ਨੂੰ ਕਿ ਮੇਰੀ ਇੱਥੇ ਉਹ ਫੁੱਫੀ ਦੀ ਬੇਟੀ ਆਈ ਸੀ ਅਤੇ ਮਾਮਾ ਰੀ ਮਾਮੇ ਰੀ ਆਏ ਸਨ, ਮੈਂ ਉਹਨਾਂ ਦੀਆਂ ਚੋਰੀ ਕਾਗਜ਼ ਲਏ ਕਿ ਨਾ। ਅੱਛਾ, ਗੌਰਮੈਂਟ ਨੂੰ ਪਰੂਫ ਚਾਹੀਦਾ ਨਾ ਕਿ ਕੋਈ ਰਿਸ਼ਤੇਦਾਰੀ ਹੈ ਵੀ ਉਹਨਾਂ ਦੀ। ਹਾਂਜੀ, ਉਹ ਮੇਰੇ ਕੋਲ ਤਾਂ ਵੀਜ਼ੇ ਲੱਗਿਆਂ ਦੀ ਪਰੂਫ ਸੀ, ਮੈਂ ਉਹਨਾਂ ਦੀ ਪਾਸਪੋਰਟਾਂ ਦੀ ਉਹਨਾਂ ਕੋਲੋਂ ਘਰਦਿਆਂ ਕੋਲੋਂ ਚੋਰੀ ਕਾਪੀਆਂ ਕਰਵਾ ਲਈਆਂ, ਕਾਪੀਆਂ ਸਾਰੀਆਂ ਨਾਲ ਲਾ ਕੇ ਮੈਂ ਅੰਬੈਸੀ ਪੇਸ਼ ਹੋ ਗਿਆ, ਜਮ੍ਹਾਂ ਕਰਵਾ ਦਿੱਤੀਆਂ। ਮੇਰਾ ਵੀਜ਼ਾ ਲੱਗ ਗਿਆ। ਵੀਜ਼ਾ ਲੱਗ ਗਿਆ ਅਤੇ ਵੀਜ਼ਾ ਲੱਗਣ ਦੇ ਵਿੱਚ ਕੋਈ ਡੇਟ ਹੁੰਦੀ ਹੈ, ਇੰਨੀ ਦੇਰ ਤੱਕ ਬਾਰਡਰ ਜਦੋਂ ਮਰਜ਼ੀ ਕਰਾਸ ਕਰ ਸਕਦੇ। ਅੱਛਾ, ਵੀਜ਼ਾ ਲੱਗ ਗਿਆ, ਪਹਿਲੀ ਦਫ਼ਾ ਹੀ ਕੀਤਾ ਅਤੇ ਪਹਿਲੀ ਦਫ਼ਾ ਹੀ ਲੱਗ ਗਿਆ। ਮੈਂ ਘਰ ਰੱਖ ਦਿੱਤੇ ਅਤੇ ਮੈਂ ਫੁੱਫੀ ਦੀ ਬੇਟੀ ਨੂੰ ਇਹ ਕਹਿਣ ਦਾ, ਮੈਂ ਇਨਸ਼ਾਅੱਲਾ ਤੂੰ ਚੱਲ ਅਤੇ ਤੂੰ ਆ ਕੱਪੜੇ ਇੱਥੇ ਹੀ ਸਨ ਅਤੇ ਤੁਹਾਡਾ ਵੀਜ਼ਾ ਲੱਗ ਗਿਆ? ਲੱਗ ਗਿਆ, ਮੈਂ ਦੱਸਿਆ ਨਹੀਂ ਉਹਨਾਂ ਨੂੰ। ਮੈਂ ਕਿਹਾ ਤੁਸੀਂ ਜਾਓਗੇ ਭੈਣ ਮੇਰੀ, ਤੁਸੀਂ ਕੱਪੜੇ ਨਹੀਂ ਹੈ ਲਾਣੇ ਅਤੇ ਤੇਰਾ ਵੀਰ ਉੱਥੇ ਆ ਜਾਏਗਾ। ਅੱਛਾ, ਤੂੰ ਵੀਜ਼ਾ 'ਤੇ ਲੱਗਿਆ ਪਿਆ ਹੋਇਆ ਸੀ? ਸਹੀ ਸਹੀ ਸਹੀ। ਉਹਨਾਂ ਨੂੰ ਹਾਲੇ ਅਸੀਂ ਟੋਰ ਕੇ ਵਿਦਿਆ ਕਰਕੇ ਆਏ ਹਾਂ, ਭਾਈ ਬਾਹਰ ਰਹਿੰਦੇ ਨੇ ਦੁਬਈ 'ਚ। ਅੱਛਾ, ਉਹਨਾਂ ਨੇ ਫੋਨ ਕੀਤਾ ਵੀ ਅੱਬੇ ਜਿਹਨਾਂ ਨੂੰ ਤਿਆਰ ਕਰ ਅਤੇ ਉਹਨਾਂ ਨੂੰ ਉਮਰੇ 'ਤੇ ਭੇਜੀਏ, ਪਹਿਲਾਂ ਹੱਜ ਕਰਵਾਇਆ ਸੀ। ਸਹੀ, ਅਤੇ ਮੈਂ ਆਇਆ, ਮੈਂ ਕਿਹਾ ਅੱਬਾ ਜੀ ਤੁਹਾਡੇ ਪੁੱਤਰਾਂ ਦਾ ਆਰਡਰ ਆਇਆ ਕਿ ਤਿਆਰ ਹੋਵੋ, ਤੁਸੀਂ ਉਮਰੇ 'ਤੇ ਜਾਣਾ। ਉਹਨਾਂ ਨੇ ਕਿਹਾ ਮੈਨੂੰ ਇੱਕ ਵਾਰ ਮੇਰਾ ਦੇ ਦੇਸ ਵਿਖਾ ਦਿਓ, ਬਜ਼ੁਰਗਾਂ ਨੇ ਕਿਹਾ। ਹਾਂਜੀ, ਉਸ ਤੋਂ ਬਾਅਦ ਮੈਂ ਉਮਰਾ ਕਰਾਂਗਾ। ਉਹਨਾਂ ਨੇ ਕਿਹਾ ਮੇਰਾ ਹੱਜ ਹੀ ਹੋ ਜਾਏਗਾ। ਇਹ ਬੜੀ ਜੀ ਬਜ਼ੁਰਗਾਂ ਦੇ ਨਾਲ ਕਹਾਣੀ ਜਾਈ ਕਿ ਉਹ ਆਪਣਾ ਪਿੰਡ ਵੇਖਣਾ ਚਾਹੁੰਦੇ ਸੀ ਸਾਰੀ ਉਮਰ। ਮੈਂ ਜੀ ਫਿਰ ਉਹਨਾਂ ਦਾ ਪਾਸਪੋਰਟ ਬਣਿਆ ਹੋਇਆ ਸੀ ਪਹਿਲੇ, ਮੈਂ ਗਿਆ ਵਾਂ ਲੈ ਕੇ, ਖਾਲਾਂ ਸੀ ਮੇਰੀ, ਉਹ ਕਹਿੰਦੀ ਮੈਂ ਮੇਰਾ ਵੀ ਦਿਲ ਕਰਦਾ ਉਹਨਾਂ ਦਾ ਵੀ ਪਾਸਪੋਰਟ ਬਣਿਆ। ਪਹਿਲਾਂ ਉਹਨਾਂ ਵੀ ਟਰਾਈਆਂ ਕੀਤੀਆਂ, ਨਹੀਂ ਵੀਜ਼ੇ ਲੱਗੇ। ਅੱਛਾ, ਅਤੇ ਲੇਕਿਨ ਮੈਂ ਲੈ ਕੇ ਗਿਆ ਵਾਂ ਅੱਬੇ ਜਰਾਂ ਦਾ ਵੀ ਉਹਨਾਂ ਦਾ ਵੀ ਨਾਲ, ਉਹਨਾਂ ਨੂੰ ਲੈ ਕੇ ਗਿਆ। ਸਾਡੇ ਤੀਸਰੇ ਦਿਨ
ਖਾਲਾਂ ਦਾ ਵੀ ਲੱਗ ਗਿਆ ਅਤੇ ਅੱਬੇ ਉਹਨਾਂ ਦਾ ਵੀਜ਼ਾ ਲੱਗ ਗਿਆ, ਮੇਰਾ ਪਹਿਲੇ ਲੱਗਿਆ ਹੋਇਆ ਸੀ। ਅੱਛਾ, ਉਹ ਗਏ ਨੇ ਉਹਨਾਂ ਤੋਂ 10-15 ਦਿਨ ਤੋਂ ਬਾਅਦ ਅਸੀਂ ਇੱਥੋਂ। ਇੱਥੋਂ ਕਿੱਦਾਂ ਗਏ, ਸਫ਼ਰ ਦੱਸੋ ਆਪਣਾ। ਇੱਥੋਂ ਅਸੀਂ ਗਏ ਹਾਂ ਲਾਹੌਰ। ਹਾਂਜੀ, ਲਾਹੌਰ ਇੱਥੋਂ ਅਸੀਂ ਟੈਕਸੀ ਲਈ ਅਤੇ ਲਾਹੌਰ ਪਹੁੰਚ ਗਏ ਸਟੇਸ਼ਨ 'ਤੇ। ਉੱਥੋਂ ਅੱਗੇ ਸਟੇਸ਼ਨ ਤੋਂ ਬੈਠੇ ਹਾਂ, ਸੁਬਹਾ ਗੱਡੀ ਨਿਕਲੀ ਅਤੇ ਅੰਟਾਰੀ ਬਾਰਡਰ ਗਏ। ਅੱਛਾ, ਉੱਥੇ ਸੁਬਹਾ 8:30 ਪਹੁੰਚ ਗਏ ਹਾਂ। ਬਾਅਦ 'ਚ ਇਹਨਾਂ ਨੂੰ ਫੋਨ ਕੀਤਾ ਸੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ? ਨਹੀਂ, ਅਸੀਂ ਨਹੀਂ ਕੀਤਾ, ਉਹਨਾਂ ਅਸੀਂ ਸਰਪ੍ਰਾਈਜ਼ ਦੇਣਾ ਚਾਹੁੰਦੇ ਹਾਂ। ਸਰਪ੍ਰਾਈਜ਼ ਦੇਣਾ ਸੀ? ਹਾਂਜੀ। ਅਤੇ ਉੱਥੇ ਫਿਰ ਇਮੀਗ੍ਰੇਸ਼ਨ ਹੁੰਦਿਆਂ ਵਗੈਰਾ ਰੇਲ ਦਿੱਲੀ ਜਾਂਦੀ ਸਿੱਧੀ। ਅੱਛਾ, ਅਤੇ ਇੱਥੋਂ ਸ਼ਾਮ ਨੂੰ ਰੇਲ ਟ੍ਰੇਨ ਟੁਰੀ ਫਿਰ। ਅੱਛਾ, ਦਿੱਲੀ ਪਹੁੰਚੇ ਹਾਂ ਅਸੀਂ। ਉੱਥੋਂ ਮੈਂ ਇਹਨਾਂ ਕੋਲੋਂ ਆਪਣੇ ਰਿਸ਼ਤੇਦਾਰਾਂ ਕੋਲੋਂ, ਕੋਈ ਬਜ਼ੁਰਗ ਅਨਪੜ੍ਹ ਸਨ, ਉਹ ਜਾਂਦੇ ਸਨ ਸਿੱਧੇ ਹੀ ਅੰਬਾਲੇ। ਜਦੋਂ ਕਾਨੂੰਨ ਬਦਲਿਆ ਨਾ ਦਿੱਲੀ ਵੱਲੋਂ ਦੀ, ਉਦੋਂ ਬਜ਼ੁਰਗ ਨਹੀਂ ਸਨ ਗਏ, ਉਹਨਾਂ ਨੂੰ ਪਹਿਲੀ ਵਾਰ ਮੈਂ ਲੈ ਕੇ ਗਿਆ। ਅੱਛਾ, ਅਤੇ ਮੈਂ ਜਾਂਦੇ ਰਹੇ ਸੀ, ਪਹਿਲੇ ਜਾਂਦੇ ਸੀ ਉਹ ਇੱਥੋਂ ਮਤਲਬ ਕਿ ਅੰਟਾਰੀ ਤੋਂ ਸਿੱਧਾ ਅੰਬਾਲੇ ਨੂੰ। ਅੱਛਾ ਅੱਛਾ, ਬੱਸਾਂ 'ਤੇ ਬਹਿ ਕੇ ਨਜ਼ਦੀਕ ਹੀ ਨਾ ਦਿੱਲੀ, ਫਿਰ ਕਾਨੂੰਨ ਬਣਿਆ ਨਾ ਕਿ ਦਿੱਲੀ ਥਾਣੀ ਹੋ ਕੇ ਜਾਣਗੇ। ਅੱਛਾ, ਲੈ ਕੇ ਗਿਆ ਅਤੇ ਮੈਂ ਉਸ ਤੋਂ ਪਹਿਲਾਂ ਫੁੱਫੀ ਦੀ ਬੇਟੀ ਕੋਲੋਂ ਐਡਰੈਸ ਵਗੈਰਾ, ਜੇ ਦਿੱਲੀ ਜਾਈਏ ਅਤੇ ਕਿਹੜੀ ਬੱਸ 'ਤੇ ਬਹੀਦਾ, ਕਿਸ ਤਰ੍ਹਾਂ ਕਰੀਦਾ, ਉਹਨਾਂ ਕੋਲੋਂ ਪੁੱਛ ਪੁੱਛ ਕੇ ਮੈਂ ਐਡਰੈਸ ਲਿਖ ਲਿਆ। ਮੈਂ ਕਿਹਾ ਇੱਕ ਦਫ਼ਾ ਅੰਬਾਲੇ ਲੈ ਕੇ ਪਹੁੰਚਾਂਗਾ ਨਾ ਅਬੇਰਾਂ ਨੂੰ, ਜਮੁਨਾ ਨਗਰ। ਉਸ ਤੋਂ ਅੱਗੇ ਤਾਂ ਫਿਰ ਵਾਕਫ ਹੀ ਨੇ, ਇਹਨਾਂ ਦੇ ਉੱਥੇ ਜੰਮੇ ਪਲੇ ਨੇ। ਅੱਛਾ, ਜਮੁਨਾ ਨਗਰ 'ਤੇ ਮੈਂ ਲੈ ਕੇ ਜਾਣਾ। ਉੱਥੋਂ ਜੀ ਜਿਸ ਟਾਈਮ ਅਸੀਂ ਜਾ ਕੇ ਉਤਰੇ ਹਾਂ ਦਿੱਲੀ ਸੁਬਹਾ ਨੂੰ, ਉੱਥੋਂ ਅਸੀਂ ਜਿਹੜੀ ਸ਼ਹਿਰ 'ਚ ਸਿਟੀ ਬੱਸ ਸੀ ਉਹਦੇ ਤੋਂ ਲੈ ਕੇ ਅਸੀਂ ਫਿਰ ਗਏ ਉੱਥੇ, ਅੱਡੇ ਦਾ ਨਾਂ ਸੀ ਕਸ਼ਮੀਰੀ ਅੱਡਾ। ਅੱਛਾ, ਉੱਥੇ ਪਹੁੰਚੇ ਹਾਂ, ਬੱਸ ਵਾਲੇ ਨੂੰ ਕਿਹਾ ਕਸ਼ਮੀਰੀ ਗੇਟ ਉਤਰਨਾ, ਅਤੇ ਮੈਂ ਉਰਦੂ ਦੇ ਵਿੱਚ ਲਿਖ ਕੇ ਅਤੇ ਨਾਲ ਮੈਂ ਹਿੰਦੀ 'ਚ ਲਿਖਿਆ ਸੀ। ਹਿੰਦੀ ਕਿਹਦੇ ਕੋਲ ਲਿਖਵਾਈ? ਫਿਰ ਹਿੰਦੀ ਇੱਥੇ ਬੱਲੋ ਕੀ ਇੱਕ ਬੰਦਾ ਹੈ, ਉਹ ਹੱਜ ਕਰਨ ਗਿਆ ਸੀ ਅਤੇ ਇੰਡੀਆ ਦਾ ਇੱਕ ਬੰਦਾ ਉਹਦੇ ਨਾਲ ਉਹਦੇ ਕਮਰੇ ਵਿੱਚ ਸੀ। ਅੱਛਾ, ਉਹ ਜਿੰਦਰ ਹੱਜ ਕਰਨ ਦੇ ਦੌਰਾਨ 3 ਮਹੀਨੇ ਰਹਿ ਨੇ ਨਾ, ਉਹਨੇ ਉਹਦੇ ਕੋਲੋਂ ਹਿੰਦੀ ਸਿੱਖਦਾ ਰਿਹਾ। ਅੱਛਾ, ਹਿੰਦੀ ਸਿੱਖਦੇ ਰਹੇ? ਹਾਂਜੀ, ਮੈਂ ਉਰਦੂ ਵਿੱਚ ਸਾਰੇ ਲਿਖ ਲਿਆ ਜਗ੍ਹਾ, ਉਹ ਥੱਲੇ ਉਹਦੇ ਕੋਲੋਂ ਹਿੰਦੀ ਲਿਖਵਾ ਲਈ। ਅੱਛਾ, ਪੜ੍ਹਨੀ ਨਾ ਵੀ ਆਵੇਗੀ ਤਾਂ ਮੈਂ ਬੱਸ ਦਾ ਬੋਰਡ 'ਤੇ ਨਕਲ ਮਾਰ ਕੇ ਮੈਂ ਵੇਖ ਹੀ ਸਕਣਾ ਨਾ ਕਿ ਕਿੱਥੋਂ ਦੀ ਬੱਸ ਹੈ। ਸਹੀ ਹੋ ਗਿਆ, ਅਸੀਂ ਬਜ਼ੁਰਗਾਂ ਨੂੰ ਲੈ ਕੇ ਗਏ ਹਾਂ, ਜਿਹੜੇ ਅੱਡੇ ਵਿੱਚ ਵੜੇ, ਅੱਡੇ 'ਚ ਵੜ ਕੇ ਤਾਂ ਲਿਖਿਆ ਸੀ ਕਿ ਜਮੁਨਾ ਨਗਰ ਉੱਤੇ ਮਿਲੇਗਾ, ਥੱਲੇ ਹਿੰਦੀ 'ਚ, ਅਤੇ ਮੈਂ ਉਹ ਟਕਰਾਇਆ, ਮੈਂ ਹੈ ਹੋਈ ਬੱਸ, ਅਸੀਂ ਪੁੱਛਿਆ ਵੀ ਨਹੀਂ, ਵਿੱਚ ਬਹਿ ਗਏ। ਅੱਛਾ, ਟਿਕਟਾਂ ਕਟਵਾਈਆਂ, ਜਿਸ ਟਾਈਮ ਅਸੀਂ ਗਏ ਹਾਂ ਪਾਣੀਪਤ, 12 ਵੱਜ ਗਏ ਨੇ। ਸਹੀ, ਇੱਕ ਸਰਦਾਰ ਬੱਸ ਚਲਾਉਂਦਾ ਸੀ, ਦਿਨ ਦੇ 12। ਅੱਛਾ, ਸਰਦਾਰ ਡਰਾਈਵਰ ਸੀ, ਅਤੇ ਮੈਂ ਕੰਡਕਟਰ ਨੂੰ ਪੁੱਛਿਆ ਕਦੋਂ, ਉਹਨੇ ਕਿਹਾ ਜੀ 4:30 ਜਮੁਨਾ ਨਗਰ ਪਹੁੰਚੇਗੀ। ਅੱਛਾ, ਮੈਂ ਸੋਚਿਆ ਕਿ 4 ਵਜੇ ਤੋਂ ਬਾਅਦ, ਤਾਂ ਮੈਂ ਬਜ਼ੁਰਗਾਂ ਨੂੰ ਪੁੱਛਿਆ ਵੀ ਕੀ ਕਾਰਕਰਦਗੀ, ਕੀ ਜਾਣਾ? ਉਹਨਾਂ ਕਿਹਾ ਅੱਜ ਅਸੀਂ ਪਹੁੰਚਣਾ ਰਾਤ ਨੂੰ ਥੱਕ ਥੁੱਕ ਕੇ, ਸੁਬਹਾ ਅਸੀਂ ਫਿਰ ਜਮੁਨਾ ਨਗਰ ਆਉਣਾ। ਮੈਂ ਕਿਹਾ ਕੀ ਕਰਨ ਵਾਸਤੇ? ਉਹਨਾਂ ਕਿਹਾ ਉੱਥੇ ਸਾਡੀ ਹਾਜ਼ਰੀ ਲੱਗਣੀ। ਅੱਛਾ, ਬਜ਼ੁਰਗਾਂ ਨੇ ਕਿਹਾ? ਬਜ਼ੁਰਗਾਂ ਨੇ ਕਿਹਾ ਸਾਡੀ ਉੱਥੇ ਹਾਜ਼ਰੀ ਲੱਗਣੀ, ਅਤੇ ਮੈਂ ਕਿਹਾ ਕਿਉਂ ਨਾ ਅਸੀਂ ਅੱਜ ਹੀ ਲਵਾ ਲਈਏ, ਜਾਂਦੇ ਪਹਿਲਾਂ ਹਾਜ਼ਰੀ ਲਵਾ ਕੇ ਫਿਰ ਹੀ ਜਾਈਏ। ਅੱਛਾ, ਮੈਂ ਪਾਣੀਪਤ ਤੋਂ ਟੈਲੀਫੋਨ ਕੀਤਾ ਆਪਣੇ ਰਿਸ਼ਤੇਦਾਰਾਂ ਨੂੰ, ਮੈਂ ਕਿਹਾ ਵੀ ਫਲਾਣਾ ਲਾਰੀ ਅੱਡਾ ਜਿਹੜਾ ਹੈ ਨਾ, ਜਿੱਥੇ ਬੱਸ ਜਾ ਕੇ ਮੇਨ ਲਾਰੀ ਅੱਡਾ ਜਿਹੜੀ ਲਾਹੌਰ ਦਿੱਲੀ ਤੋਂ ਬੱਸ ਆਉਂਦੀ, ਕਸ਼ਮੀਰੀ ਗੇਟ ਤੋਂ ਜਿਹੜੇ ਅੱਡੇ 'ਚ ਵੀ ਆਉਂਦੀ ਹੈ, ਤੁਸੀਂ ਉੱਥੇ 1-2 ਜੀ ਪਹੁੰਚ ਜਾਓ। ਮੇਰਾ ਮਾਮਾ ਸੀ ਵੱਡਾ ਜ਼ਫਰਦੀਨ, ਉਹਦੇ ਨਾਂ 'ਤੇ ਮੇਰਾ ਵੀਜ਼ਾ ਲਵਾਇਆ ਸੀ, ਉਹਦੀ ਕਾਪੀ ਕਰਵਾਈ ਸੀ ਨਾ ਮੈਂ ਇੱਥੋਂ ਨਾਲ, ਅਤੇ ਮੈਂ ਮਾਮੇ ਜ਼ਫਰਦੀਨ ਨੂੰ ਆਖੋ ਉੱਥੇ ਪਹੁੰਚੇ ਅਤੇ ਅਸੀਂ ਆਉਣ ਡਿਆ, ਸਾਡੀ ਹਾਜ਼ਰੀ ਉਹਨੇ ਲਵਾਉਣੀ। ਉਹ ਸਾਡੇ ਜਾਣ ਤੋਂ ਪਹਿਲਾਂ ਉੱਥੇ ਪਹੁੰਚ ਗਏ ਨੇ, ਅਤੇ ਮੈਂ ਡਰਾਈਵਰ ਨੂੰ ਆਖਿਆ, ਮੈਂ ਯਾਰ ਪਾਕਿਸਤਾਨ ਨੂੰ ਵੀ ਆਇਆ ਅਤੇ ਤੇਰਾ ਸਟੇਅ ਜ਼ਿਆਦਾ ਟਾਈਮ ਕਰੇਗਾ ਅਤੇ ਮੈਂ ਲੇਟ ਹੋ ਜਾਣਾ, ਮੈਨੂੰ ਫਿਰ ਇੰਨਾ ਪਿਛਾ ਮੁੜ ਕੇ ਆਉਣਾ ਪੈਣਾ, ਅਗਰ ਤੂੰ ਜਲਦੀ ਪਹੁੰਚਾਵੇਂ। ਤਾਂ ਸਿੱਖ ਇਸ ਗੱਲੋਂ ਸ਼ੇਰ ਦਿਲ ਨੇ, ਉਹਨੇ ਕਿਹਾ ਮੈਂ ਰਾਤ ਜਿਹੜਾ ਟਾਈਮ ਹੈ ਨਾ ਮੇਰਾ, ਮੈਂ ਉਹ ਟਾਈਮ ਛੱਡ ਦਿਆਂਗਾ ਤੁਹਾਡੇ ਵਾਸਤੇ। ਹਾਂ, ਉਹਨੇ ਕਿਹਾ ਇੱਥੇ ਗੱਡੀ ਦਾ 1.5 ਘੰਟਾ ਰੈਸਟ ਹੈ। ਜਦੋਂ ਮੈਨੂੰ ਇੰਨੀ ਗੱਲ ਕੀਤੀ, ਉਹਨੇ 5 ਮਿੰਟ ਰੈਸਟ ਕੀਤੀ, ਅੱਡੇ 'ਚ ਬੱਸ ਕੱਢ ਲਈ। ਅੱਗੇ ਫਿਰ 1-2 ਅੱਡਿਆਂ 'ਤੇ ਉਹਨੇ ਕੋਈ ਜ਼ਿਆਦਾ ਟਾਈਮ ਖਲਾਉਣਾ ਸੀ, ਉਹ ਥੋੜ੍ਹਾ ਟਾਈਮ, ਉਹਨੇ ਉੱਥੋਂ ਹੀ ਮੇਰਾ ਟਾਈਮ ਕੱਢਿਆ, 3:30 ਪੂਰੇ ਉਹਨੇ ਜਮੁਨਾ ਨਗਰ ਪਹੁੰਚਾ ਦਿੱਤਾ। ਹਾਂਜੀ, ਉਹ ਫਿਰ ਉੱਤਰ ਕੇ ਮੈਨੂੰ ਬੱਸ ਤੋਂ ਮਿਲਿਆ, ਉਹਨੇ ਕਿਹਾ ਲੈ ਵੀ ਪਾਕਿਸਤਾਨੀਆਂ, ਮੈਂ ਤੈਨੂੰ ਦਫ਼ਤਰ ਟਾਈਮ ਦੇ ਵਿੱਚ ਪਹੁੰਚਾ ਦਿੱਤਾ। ਬੜੀ ਗੱਲ ਹੈ ਜੀ। ਅੱਗੇ ਮਾਮੇ ਮੇਰੀ ਗੱਡੀ ਲੈ ਕੇ ਖਲੋਤੇ ਸਨ, ਉਹ ਤਾਂ ਇੱਥੇ ਹੀ ਆਏ ਸਨ, ਇੱਥੇ ਵਾਕਫ ਸਨ, ਉਹਨਾਂ ਨੂੰ ਕਿਹੜੀ ਵਾਕਫੇ ਦੀ ਲੋੜ ਸੀ। ਉਹਨਾਂ ਗੱਡੀ 'ਚ ਭਜਾਇਆ, ਅਸੀਂ ਹਾਜ਼ਰੀ ਲਵਾਈ, ਹਾਜ਼ਰੀ ਲਵਾ ਕੇ ਜੀ ਮਗਰਬ ਦੀ ਅਜ਼ਾਨ ਹੁੰਦਿਆਂ ਨੂੰ ਅਸੀਂ ਸਲੇਮਪੁਰੇ ਪਹੁੰਚ ਗਏ। ਅੱਛਾ, ਹਾਂਜੀ, ਉੱਥੇ ਜਾ ਕੇ ਫਿਰ ਮਗਰਬ ਦੀ ਨਮਾਜ਼ ਘਰ ਜਾ ਕੇ ਪੜ੍ਹੀ, ਫਿਰ ਉੱਥੇ ਮਿਲੇ ਹਾਂ, ਸਾਰਾ ਕੁਛ ਕੀਤਾ। ਉਸ ਤੋਂ ਅਗਲੇ ਦਿਨ ਫਿਰ ਅਸੀਂ ਆਏ ਹਾਂ ਥਾਣੇ ਸਡੋਰੇ 'ਚ। ਅੱਛਾ, ਥਾਣੇ 'ਚ ਹਾਜ਼ਰੀ ਲਵਾਉਣੀ ਸੀ, ਥਾਣੇ ਵਿੱਚ ਗਏ ਹਾਂ, ਜਾਂਦਿਆਂ ਉੱਥੋਂ ਦੇ ਜਿਹੜੇ ਪੁਲਿਸ ਸੀ ਉਹ ਵੀ ਬਹੁਤ ਅੱਛੀ ਸੀ, ਉਹਨਾਂ ਨੇ ਸਾਨੂੰ ਵੈਲਕਮ ਕੀਤਾ, ਪਾਣੀ ਸ਼ਾਣੀ ਪੁੱਛਿਆ। ਅੱਛਾ, ਪੁਲਿਸ ਨੇ? ਹਾਂਜੀ, ਪੁਲਿਸ ਨੇ।
ਉਹ ਸਗੋਂ ਪੁੱਛਦੇ ਰਹਿ ਕੇ ਪਾਕਿਸਤਾਨ 'ਚ ਤਾਂ ਸਾਡੇ 'ਚ ਕੀ ਫਰਕ ਹੈ। ਮੈਂ ਕਿਹਾ ਕੋਈ ਫਰਕ ਵੀ ਨਹੀਂ, ਵਿੱਚ ਬਾਰਡਰ ਹੀ ਹੈ। ਅੱਛਾ, ਜਿਸ ਤਰ੍ਹਾਂ ਦੇ ਤੁਸੀਂ ਉਸ ਤਰ੍ਹਾਂ ਦੇ ਹੀ ਅਸੀਂ ਹਾਂ। ਬੋਲੀ ਤਾਂ ਇਲਾਕਿਆਂ ਦੀ ਹੁੰਦੀ ਨਾ, ਬੋਲੀ ਤਾਂ ਸ਼ੇਖਪੁਰ ਤੋਂ ਅੱਗੇ ਜਾਓ ਬੋਲੀ ਬਦਲ ਜਾਂਦੀ, ਇੱਥੇ ਇੱਧਰ ਟੁਰ ਜਾਵੋ ਹੋਰ ਬੋਲੀ ਆ ਜਾਂਦੀ, ਇਸੇ ਤਰ੍ਹਾਂ ਬੋਲੀ ਉਹਨਾਂ ਦੀ ਹੋਰ ਹੈ। ਮੈਂ ਕਿਹਾ ਬੋਲੀ ਤੁਹਾਡੀ ਹੋਰ ਹੈ, ਲੇਕਿਨ ਜਿਸ ਤਰ੍ਹਾਂ ਦੇ ਅਸੀਂ ਉਸ ਤਰ੍ਹਾਂ ਦੇ ਤੁਸੀਂ ਹੋ। ਸਹੀ ਗੱਲ। ਅਤੇ ਲੇਕਿਨ ਉਹਨਾਂ ਦਾ ਕਾਨੂੰਨ ਥੋੜ੍ਹਾ ਜਿਹਾ ਸਖ਼ਤ ਹੈ, ਕਾਨੂੰਨ ਉੱਥੇ ਆਏ ਵੇ। ਇੱਥੇ ਇਹ ਕਾਨੂੰਨ ਨਹੀਂ ਹੈਗਾ ਕਿ ਮੋਟਰਸਾਈਕਲ ਬਣੀ ਦੋ ਵਾਸਤੇ, ਇਹਦੇ ਪਿੱਛੇ ਰੇਹੜੀ ਪਾ ਦਿਓ, ਜੇ ਦੋ ਵਾਸਤੇ ਬਣੀ ਇੰਡੀਆ ਵਾਲਿਆਂ ਦੇ ਤੀਸਰਾ ਨਹੀਂ ਬਹਿ ਸਕਦਾ, ਦੋਵਾਂ ਵਾਸਤੇ ਬਣੀ। ਸਹੀ ਗੱਲ। ਉਹ ਇਸ ਚੀਜ਼ ਨੂੰ ਤਸਲੀਮ ਕਰਦੇ ਨੇ। ਉੱਥੇ ਜਾ ਕੇ ਜੀ ਫਿਰ ਅਸੀਂ ਦਿਹਾੜੀ ਦੋ ਆਪਣੇ ਰਿਸ਼ਤੇਦਾਰਾਂ ਨੂੰ ਉੱਥੇ ਘਰ ਹੀ ਰਹੇ ਹਾਂ, ਮਿਲਦੇ ਰਹੇ ਹਾਂ। ਫਿਰ ਬਾਅਦ 'ਚ ਬਜ਼ੁਰਗਾਂ ਨੂੰ ਲਿਆ, ਮੈਂ ਉਹਨਾਂ ਦੇ ਪਿੰਡ 'ਚ ਲੈ ਗਿਆ, ਕਿਉਂਕਿ ਮੇਰੇ ਨਾਨਕਾ ਪਿੰਡ ਸੀ, ਦਾਦਕਾ ਪਿੰਡ ਅਤੇ ਹੋਰ ਸੀ। ਅੱਛਾ, ਬਜ਼ੁਰਗਾਂ ਨੇ ਆਪਣਾ ਪਿੰਡ ਵੀ ਵੇਖਣਾ ਸੀ? ਹਾਂਜੀ, ਉਹ ਗਏ ਬਜ਼ੁਰਗ ਆਪਣੇ ਪਿੰਡ ਵਾਸਤੇ ਸਨ। ਅੱਛਾ, ਫਿਰ ਜੀ ਉਹਨਾਂ ਨੂੰ ਪਤਾ ਸੀ ਮੇਰਾ। ਪਹਿਲੇ ਜਦੋਂ ਆਉਂਦੇ ਸੀ ਉਦੋਂ ਆਪਣਾ ਪਿੰਡ ਨਹੀਂ ਸੀ ਵੇਖਦੇ? ਨਹੀਂ, ਜਦੋਂ ਜਾਂਦੇ ਸਨ ਉਦੋਂ ਵੀ ਤਾਂ ਵੇਖਦੇ ਸਨ। ਅੱਛਾ, ਫਿਰ ਤੁਹਾਡੇ ਨਾਲ ਪਹਿਲੀ ਵਾਰੀ ਗਏ? ਹਾਂ, ਮੇਰੇ ਨਾਲ ਪਹਿਲੀ ਦਫ਼ਾ ਗਏ। ਫਿਰ ਬਜ਼ੁਰਗ ਸਾਡੇ ਮਜ਼ਾਇਆ ਤਬੀਅਤ ਦੇ ਸਨ, ਅਤੇ ਕਿਤੇ ਬਹਿਣਾ ਕਰਨਾ ਅਤੇ ਆਖਣਾ ਕਰਨਾ ਨਾ ਇਸ ਤਰ੍ਹਾਂ ਅਤੇ ਇਸ ਤਰ੍ਹਾਂ ਆਖਣਾ, ਸਾਡੀ ਇੰਨੀ ਜ਼ਮੀਨ ਦੀ ਅਤੇ ਮੈਂ ਆਖਣਾ ਅੱਬਾ ਜੀ ਜੇ ਹੁੰਦੀ ਤਾਂ ਹੁੰਦੀ ਨਾ ਲੋਕਾਂ ਦੀ ਨਹੀਂ ਆਈ। ਅੱਛਾ, ਅਤੇ ਉੱਥੇ ਜਾ ਕੇ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਦੱਸਣਾ, ਅਤੇ ਤੂੰ ਇੱਥੋਂ ਕਿਸੇ ਨੂੰ ਪੁੱਛੀ ਵੀ ਸਦਰਦੀਨ ਦੀ ਜ਼ਮੀਨ ਕਿੰਨੀ ਸੀ। ਅੱਛਾ, ਤੁਹਾਨੂੰ ਪਈ ਨਹੀਂ ਸੀ ਇੱਥੇ ਆ ਕੇ ਜ਼ਮੀਨ? ਪਈ ਇਸ ਤਰ੍ਹਾਂ ਨਹੀਂ ਸੀ ਨਾ, ਵੀ ਪਹਿਲਾਂ ਬੈਠੇ ਨੇ ਹਾਫਸਾਂ ਬਾਅਦ, ਜਾਂਚ ਪੜਤਾਲ ਇੱਥੇ ਹੋਈ ਹੈ, ਜਦੋਂ ਕਾਗਜ਼ ਇੱਥੇ ਆਈ ਹੈ ਸੰਗਲੇ ਚਲੇ ਗਏ ਨੇ। ਅੱਛਾ, ਜੇ ਦੁਬਾਰਾ ਸੰਗਲੇ ਜਾਂਚ ਪੜਤਾਲ ਹੋ ਗਏ, ਕਾਗਜ਼ ਉੱਥੇ ਗਏ ਅਤੇ ਸਾਈ ਵੱਲ ਚਲੇ ਗਏ, ਉਹ ਕਲੇਮ ਵਾਪਸ ਹੋ ਗਿਆ, ਤੁਰਦੇ ਫਿਰਦੇ ਹੀ ਰਹੇ ਨਾ। ਹਾਂਜੀ। ਅੱਛਾ, ਫਿਰ ਤੁਸੀਂ ਪਿੰਡ, ਤੁਹਾਨੂੰ ਗੱਡੀ 'ਚ ਤੁਸੀਂ ਗਏ ਕਿ? ਨਹੀਂ, ਅੱਗੋਂ ਫਿਰ ਮੇਰੇ ਮਾਮੇ ਨੇ ਮੈਨੂੰ ਮੋਟਰਸਾਈਕਲ ਲਿਆ ਉਹਨਾਂ ਨੇ। ਅੱਛਾ, ਨਜ਼ਦੀਕ ਹੀ ਸੀ? ਹਾਂਜੀ, ਉੱਥੇ ਨੇੜੇ ਨੇੜੇ ਜ਼ਿਆਦਾ ਪਿੰਡ ਨੇ ਨਾ। ਅੱਛਾ, ਜਿਸ ਤਰ੍ਹਾਂ ਸ਼ਮਸ਼ਾਨ ਢੱਡਾ, ਬੱਲੋ ਕੀ, ਬੇਗਪੁਰ, ਚਾਚੋ ਕੀ, ਭੰਗਮ, ਗਰਮੂਲਾ, ਨੇੜੇ ਨੇੜੇ ਨੇ। ਅਤੇ ਉਹਨਾਂ ਕਿਹਾ ਵੀ ਤੂੰ ਕਿਸੇ ਦਾ ਵੇਟ ਨਹੀਂ ਕਰਨਾ, ਮੇਰੇ ਮਾਮੇ ਨੇ ਕਿਹਾ। ਉਹਨੇ ਕਿਹਾ ਤੂੰ ਡਰਾਈਵਰ ਖੋਦੇ, ਇਹ ਮੋਟਰਸਾਈਕਲ ਹੈ, ਤੂੰ ਜਿੱਥੇ ਫਿਰਨਾ, ਤੂੰ ਤਾਂ ਉਹਨੇ ਕਿਹਾ ਸੈਰ ਕਰਨਾ, ਤੂੰ ਕਿਹੜਾ ਸਾਨੂੰ ਮਿਲਣ ਵਾਸਤੇ ਆਇਆ? ਬਜ਼ੁਰਗਾਂ ਨੂੰ ਨਾਲ ਗਿਆ, ਉਹਨਾਂ ਦੇ ਪਿੰਡ ਗਏ ਹਾਂ। ਅੱਛਾ, ਉੱਥੇ ਮਿਲੇ ਹਾਂ, ਸਾਰਾ ਦਿਨ ਉੱਥੇ ਰਹੇ ਹਾਂ, ਉਹ ਆਪਣੇ ਇੱਕ ਦੋ ਦੋਸਤ ਰਹਿ ਗਏ ਸਾਨੂੰ ਬਜ਼ੁਰਗ ਉਹਨਾਂ ਦੇ। ਜਦੋਂ ਪਿੰਡ ਬੜੇ ਹੋ, ਹਾਂਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਪਿੰਡ? ਮੈਨੂੰ ਸਾਨੂੰ ਤਾਂ ਸਾਡੇ ਪਿੰਡਾਂ ਵਰਗੇ ਹੀ ਪਿੰਡ ਲੱਗਦੇ ਸਨ। ਬਜ਼ੁਰਗਾਂ ਦੇ ਕੀ ਕੰਡੀਸ਼ਨ? ਬਜ਼ੁਰਗਾਂ ਨੂੰ ਤਾਂ ਦੂਰੋਂ ਹੀ ਜਿਸ ਟਾਈਮ ਉਹ ਪਿੰਡ ਦੀ ਹੱਦ 'ਚ ਨਹੀਂ ਵੜੇ, ਉਹਨੇ ਕਿਹਾ ਇੱਥੇ ਬਾਗ ਹੁੰਦੇ ਸਨ। ਅੱਛਾ, ਅਤੇ ਵਾਕਈ ਚੰਦ ਬੂਟੇ ਅੰਬਾਂ ਦੇ ਵੇਖੇ ਨੇ, ਅਤੇ ਬਹੁਤ ਐਡੇ ਐਡੇ, ਉਹਨੇ ਕਿਹਾ ਇਹ ਚੰਦ ਰਹਿ ਗਏ ਨੇ, ਬਾਕੀ ਵੱਡੇ ਗਏ ਨੇ। ਬਜ਼ੁਰਗ ਆਉਂਦੇ ਹਨ ਕਿ ਇੱਥੋਂ ਕੋਈ ਸੌਦਾ ਲੈ ਕੇ ਲੰਘਦਾ ਹੁੰਦਾ ਸੀ, ਅਤੇ ਸਿਰ ਦੇ ਉੱਤੋਂ ਦੀ ਬਾਂਦਰ ਸਿਰ ਤੋਂ ਸੌਦਾ ਚੁੱਕ ਕੇ ਲੈ ਜਾਂਦੇ ਸਨ। ਅੱਛਾ, ਐਡੇ ਐਡੇ ਅੰਬ ਹੁੰਦੇ ਸਨ। ਉਸ ਇਲਾਕੇ 'ਚ ਬਾਂਦਰ ਵੀ ਹੈ ਸਨ? ਬੜਾ ਬਾਂਦਰ ਹੈ ਉੱਥੇ, ਉੱਥੇ ਬੜੇ ਬੜੇ ਵੱਡਾ ਪੂਛਲਾਂ ਵਾਲੇ, ਜਿਹੜੇ ਫਿਲਮਾਂ 'ਚ ਅਸੀਂ ਵੇਖਦੇ, ਲੰਗੂਰ ਮੈਂ ਆਪ ਸ਼ਹਿਰਾਂ 'ਚ ਫਿਰਦੇ ਵੇਖੇ। ਅੱਛਾ, ਹਾਂਜੀ, ਸਹੀ ਸਹੀ, ਸ਼ਹਿਰ ਸਡੋਰੇ ਦੇ ਵਿੱਚ ਬਹੁਤ ਲੰਮੀ ਪੂਛਲ ਵਾਲਾ ਮੈਂ ਆਪ ਵੇਖਿਆ, ਸ਼ਹਿਰ ਦੇ ਵਿੱਚ ਫਿਰਦਾ ਕੋਠਿਆਂ ਦੇ ਟੱਪਦਾ। ਅੱਛਾ, ਫਿਰ ਜਦੋਂ ਤੁਸੀਂ ਪਿੰਡ ਗਏ ਹੋ, ਉੱਥੇ ਸਭ ਨੂੰ ਪਹਿਲਾਂ ਕਿਹਨੂੰ ਮਿਲਿਆ ਜਾ ਕੇ? ਉੱਥੇ ਮੈਂ ਤਾਂ ਕਿਹਨੂੰ ਮਿਲਣਾ ਸੀ? ਨਹੀਂ, ਬਜ਼ੁਰਗ ਬਜ਼ੁਰਗ ਉਹਨਾਂ ਨੇ ਕਿਹਾ ਇੱਧਰ ਨੂੰ ਚਲੋ ਜੀ, ਇਸ ਗਲੇ ਅੱਗੇ ਗਏ ਹਾਂ, ਉਹਨੇ ਕਿਹਾ ਇੱਥੇ ਖੜਾ ਕਰਦੇ ਮੋਟਰਸਾਈਕਲ, ਮੈਂ ਖੜਾ ਰਿਹਾ। ਉੱਥੇ ਇੱਕ ਬਾਬਾ ਜਿਹਾ ਬੈਠਾ ਸੀ, ਉਹ ਵੀ ਬਜ਼ੁਰਗਾਂ ਤੋਂ ਜ਼ਿਆਦਾ ਉਮਰ ਦੇ ਸਨ, ਬਹੁਤੇ ਜ਼ਈਫ ਹੋਏ ਸਨ, ਬਜ਼ੁਰਗ ਨਹੀਂ ਸਨ ਹਾਲੇ ਇੰਨੇ ਬੁੱਢੇ ਹੋਏ। ਅੱਛਾ, ਉਹ ਜਾਂਦਿਆਂ ਸਾਰੇ ਉਹ ਬਾਬੇ ਨੇ ਸਰਦੀ ਦਾ ਮੌਸਮ ਦੀ ਬੁੱਕਲ ਮਾਰੀ ਸੀ, ਉਹਨੇ ਫਟਾਫਟ ਹੀ ਮੇਰਾ ਖਿਆਲ ਕਿ ਵਾਹਵਾ ਹੀ ਦੂਰ ਸੀ ਚੰਦ ਕਦਮ, ਉਹਨੇ ਜਾਂਦੇ ਹੀ ਪਛਾਣ ਲਿਆ, ਉਹਨੇ ਕਿ ਫਲਾਣਾ ਆ ਗਿਆ, ਵੀ ਮੇਰਾ ਯਾਰ ਆ ਗਿਆ। ਦੱਸਿਆ ਵੀ ਨਹੀਂ ਉਹਨਾਂ ਨੇ, ਮਿਲੇ ਵੀ ਨਹੀਂ, ਉਹਨਾਂ ਕਿਹਾ ਜੀ ਮੇਰਾ ਯਾਰ ਆ ਗਿਆ। ਉਹ ਬਜ਼ੁਰਗਾਂ ਨੇ ਕਿਹਾ ਕੋਈ ਮੁੰਡਾ ਹੈ ਘਰ? ਉਹਨੇ ਕਿਹਾ ਹੈ ਵੇ। ਉਹਨੇ ਕਿਹਾ ਜਾਓ ਜਰਾ ਕੋਈ ਸਾਨੂੰ ਇਹਦਾ ਖੂਹ, ਸਾਡਾ ਖੂਹ ਤੇ ਉਹਨੂੰ ਵਿਖਾ ਕੇ ਲੈ ਗਿਆ। ਅੱਛਾ, ਉਹ ਪਰਾਹੁਣੇ ਮੈਂ ਚਾਹ, ਉਹਨੇ ਕਿਹਾ ਚਾਹ ਜਿੰਦਰ ਬਣਦੀ, ਮੈਂ ਬਾਅਦ 'ਚ ਬਣਦੀ, ਮੈਂ ਕਿਹਾ ਇਹਨਾਂ ਨੇ ਆਪਸ 'ਚ ਵੇਲੀ ਨੇ ਕਿਤੇ ਉੱਧਰ ਗਾਲਣ ਵੀ ਇੰਜਾਂ ਜਾਖਣੀ, ਅਤੇ ਅਸੀਂ ਇੰਜ ਆਖਿਆ, ਮੈਂ ਨਹੀਂ ਵੇਟ ਕੀਤਾ। ਉਹਨਾਂ ਦਾ ਮੁੰਡਾ ਆਇਆ, ਉਹਨੇ ਮੈਨੂੰ ਮੋਟਰਸਾਈਕਲ 'ਤੇ ਬਿਠਾਇਆ ਅਤੇ ਖੂਹ 'ਤੇ ਲੈ ਗਿਆ। ਬਾਕੀ ਖੂਹ ਖਲੋਤਾ, ਜਿਹੜੇ ਉੱਥੇ ਵਾਈ ਕਰਨ ਡਿਆ, ਮੈਂ ਉਹਨਾਂ ਨੂੰ ਪੁੱਛਿਆ ਜਿਵੇਂ ਤੁਹਾਨੂੰ ਦੱਸਿਆ ਸੀ ਬਜ਼ੁਰਗਾਂ ਨੇ ਇੱਥੇ ਕਹਾਣੀਆਂ। ਹਾਂਜੀ, ਉਵੇਂ ਹੀ ਖੂਹ ਸੀ ਉੱਥੇ, ਉਸ ਤਰ੍ਹਾਂ ਖੂਹ ਸੀ, ਇਹਨਾਂ ਨੇ ਕਿਹਾ ਨਾ ਜੇ ਤੁਹਾਡੀ ਹੁੰਦੀ ਮਗਰ ਆਉਂਦੀ ਨਾ। ਅਤੇ ਬਜ਼ੁਰਗਾਂ ਨੇ ਇਹ ਵੀ ਗੱਲ ਕਹੀ, ਉਹਨੇ ਕਿ ਦਸਾਂ ਪਿੰਡਾਂ 'ਚ ਕਿਸੇ ਕੋਲ ਖੂਹ ਲਵਾਉਣ ਦੀ ਜ਼ਰੂਰਤ ਨਹੀਂ, ਤੁਹਾਡੇ ਦਾਦੇ ਨੇ ਖੂਹ ਲਵਾਇਆ ਸੀ। ਅੱਛਾ, ਬਾਕੀ ਖੂਹ ਵੇਖਿਆ, ਜਿਹੜੇ ਉੱਥੇ ਜ਼ਮੀਨ 'ਤੇ ਕਾਬਲ ਸਨ ਉਹਨਾਂ ਨੂੰ ਜਾ ਕੇ ਪੁੱਛਿਆ ਜੇ ਜ਼ਮੀਨ, ਉਹਨੇ ਕਿਹਾ ਜੀ ਇਹ ਜ਼ਮੀਨ ਸਦਰਦੀਨ ਦੀ ਜ਼ਮੀਨ ਹੁੰਦੀ ਸੀ, ਉਹ ਪਾਕਿਸਤਾਨ ਬਣਿਆ ਖਰੇ ਕਿੱਥੇ ਮਰ ਗਿਆ ਦਾਦਾ ਜੀ ਦਾ ਨਾਂ ਸੀ ਸਦਰ। ਹਾਂਜੀ, ਅਤੇ ਉਹਨੇ ਕਿਹਾ ਕਾਗਜ਼ ਗਏ ਨੇ ਅਤੇ ਵਾਪਸ ਆ ਗਏ ਨੇ, ਉਹ ਲੱਭੇ ਹੀ ਨਹੀਂ, ਮਰ ਗਲ ਗਏ ਨੇ, ਅਤੇ ਜ਼ਮੀਨ ਗੌਰਮੈਂਟ ਦੀ ਹੋ ਗਈ ਅਤੇ ਗੌਰਮੈਂਟ ਨੇ ਸਾਨੂੰ ਅਲਾਟ ਕੀਤੀ। ਅਤੇ ਮੈਂ ਖੂਹ ਢਾਦੇ ਕਿਉਂ ਨਹੀਂ, ਆ ਜਗ੍ਹਾ ਚਾਰ ਚੁਫੇਰੇ ਕਿਉਂ ਛੱਡੀ ਹੋਈ ਹੈ? ਅਸੀਂ ਉੱਧਰ ਤਾਂ ਲੋਕ ਜਦੋਂ ਆਉਂਦੇ ਰਹਿਣਾ ਅਤੇ ਆਣ ਕੇ ਇਹਨੂੰ ਵੇਖ ਵੇਖ ਕੇ ਰੋਂਦੇ ਨੇ, ਰੋਂਦੇ ਨੇ। ਤੁਹਾਨੂੰ ਕਿੱਦਾਂ ਲੱਗਿਆ ਜਦੋਂ ਤੁਸੀਂ ਆਪਣੇ
ਸਾਨੂੰ ਇੱਥੋਂ ਕਹਿ ਕੇ ਘਰ ਛੱਡ ਕੇ ਟੁਰਦੇ ਹੋਏ ਤਾਂ ਮਰਨ ਵਾਲੇ ਹੋ ਜਾਣਾ। ਉਹ ਆਪਣੀ ਹਰ ਸ਼ਾਇਦ ਛੱਡ ਕੇ ਆਏ, 100-100, 200-200 ਮੱਝ ਵੀ ਛੱਡ ਕੇ ਆਏ, ਆਪਣੇ ਪਿੰਡ ਛੱਡ ਕੇ ਆਏ, ਡੇਰੇ ਡੰਡੇ ਬਣੇ, ਹਰ ਸ਼ਾਇਦ ਛੱਡ ਕੇ ਆ ਗਏ। ਲੇਕਿਨ ਉਹਨਾਂ ਦੀ ਹਜ਼ਾਤੀ ਦੇ ਵਿੱਚ ਰੱਬ ਨੇ ਸਾਰਾ ਕੁਛ ਇੱਥੇ ਫਿਰ ਉਹਨਾਂ ਨੂੰ ਵਿਖਾ ਦਿੱਤਾ ਉਸੇ ਤਰ੍ਹਾਂ ਹੀ। ਅੱਛਾ, ਤੁਸੀਂ ਫਿਰ ਪਿੰਡ ਦੇ ਵਿੱਚ ਵਾਪਸ ਆਏ? ਹਾਂਜੀ। ਅਤੇ ਹੋਰ ਫਿਰ ਕਿਹੜੇ ਕਿਹੜੇ ਪਿੰਡ ਦੇ ਵਿੱਚ ਲੋਕ ਆਏ ਤੁਹਾਨੂੰ ਮਿਲਣ? ਮੈਨੂੰ ਬਹੁਤ ਪਿੰਡਾਂ ਦੇ, ਮੇਰੇ ਹਮ ਉਮਰ ਬਹੁਤ ਮਿਲਣ ਆਉਂਦੇ ਹਨ ਉੱਧਰ ਦੇ ਲੋਕ। ਕਿਹੜੇ ਪਿੰਡ ਤੁਸੀਂ ਗਏ ਸੀ? ਆਪਣਾ ਪਿੰਡ ਸੀ ਜਿਹੜਾ? ਹਾਂਜੀ। ਕੀ ਨਾਂ ਦੱਸਿਆ ਸੀ ਉਹਦਾ ਪਿੰਡ ਦਾ? ਰਹੁ ਮਾਜਰਾ। ਰਹੁ ਮਾਜਰਾ। ਉੱਥੇ ਜਦੋਂ ਤੁਸੀਂ ਆਪਣਾ ਡੇਰੇ ਤੋਂ ਵਾਪਸ ਆਏ, ਬਜ਼ੁਰਗਾਂ ਨੂੰ ਮਿਲਦੇ ਹਨ ਆਣ ਕੇ? ਵਡੇਰੇ ਵਡੇਰੇ ਬਜ਼ੁਰਗਾਂ ਨੂੰ ਬਜ਼ੁਰਗ ਹੀ ਮਿਲਦੇ ਹਨ। ਅਤੇ ਮੈਂ ਤਾਂ ਉਹਨਾਂ ਕੋਲ ਉਂਝ ਨਿਕਲ ਕੇ ਨਾ ਪਿੰਡ ਦੀਆਂ ਗਲੀਆਂ ਮੈਂ ਸਾਰੀਆਂ ਫਿਰੀਆਂ ਨੇ। ਫਿਰ ਪਿੰਡ ਪੂਰਾ ਵੇਖਿਆ? ਪੂਰਾ ਪਿੰਡ ਫਿਰਿਆ। ਘਰ ਨਹੀਂ ਵਿਖਾਇਆ? ਬਜ਼ੁਰਗਾਂ ਨੇ ਕਿਹਾ ਸਾਡਾ ਘਰ ਹੁੰਦਾ ਸੀ ਉੱਥੇ ਨਾਲ ਨਦੀ ਹੁੰਦੀ ਸੀ। ਉਹ ਜਦੋਂ ਕਿਤੇ ਨਦੀ ਚੱਲਦਿਆਂ ਚੱਲਦਿਆਂ ਨਦੀ ਦਾ ਜਿੱਦਣ ਰੁੱਖ ਕਰੇ ਨਾ ਉਹ ਕੱਟਦੀ ਜਾਂਦੀ ਹੈ। ਅੱਛਾ। ਸਾਡਾ ਜਿਹੜਾ ਘਰ ਸੀ ਨਾ ਉਹ ਕਿਤੇ ਨਦੀ ਨੇ ਚੱਲ ਚੱਲ ਕੇ ਕੱਟ ਕੇ ਦਰਿਆ ਬੁਰਦ ਹੋ ਗਿਆ ਸੀ। ਉਹ ਦੱਸਦੇ ਨੇ ਪਿੰਡ ਉੱਠ ਕੇ ਅਤੇ ਅੱਗੇ ਵਸ ਜਾਂਦਾ, ਪਿੱਛੋਂ ਨਦੀ ਲੱਗੀ ਹੁੰਦੀ ਅਤੇ ਵਾਕਈ ਨਦੀ ਉਸੇ ਤਰ੍ਹਾਂ ਵੇਖੀ। ਹਾਂਜੀ, ਡੇਕ ਤਾਂ ਉਸੇ ਜਗ੍ਹਾ 'ਤੇ ਚੱਲਦੀ ਜਦੋਂ ਚੱਲਦਾ ਨਾ ਬੜੀ ਸਪੀਡ ਨਾਲ ਕੱਟ ਲੈਣ। ਉੱਥੇ ਹੁਣ ਕਿਹੜੇ ਲੋਕ ਆ ਕੇ ਬਾਅਦ ਹੋਏ ਨੇ ਤੁਹਾਡੇ ਪਿੰਡ ਦੇ ਵਿੱਚ ਇੱਧਰੋਂ ਪਾਕਿਸਤਾਨ 'ਚੋਂ? ਉੱਥੇ ਉੱਥੋਂ ਦੇ ਰਹਿਣ ਵਾਲੇ ਨੇ। ਅੱਛਾ, ਇੱਧਰੋਂ ਕੋਈ ਨਹੀਂ ਹੈ? ਘੱਟ ਹੀ ਗਏ ਨੇ? ਘੱਟ ਹੀ ਗਏ ਨੇ। ਜਿਹੜੇ ਗਏ ਨੇ ਉਹਨਾਂ ਨੂੰ ਇਲਾਕਾ ਨਹੀਂ ਦਿੱਤਾ ਉਹਦੇ, ਬੜਾ ਪਿਆਰਾ ਅਤੇ ਖੂਬਸੂਰਤ ਅਤੇ ਕਸ਼ਮੀਰ ਦਾ ਹਿੱਸਾ ਸੀ। ਅੱਛਾ। ਉਹ ਕਿੱਥੇ ਇੰਡੀਆ ਇੱਧਰ ਦੇ ਸਿੱਖਾਂ ਗਿਆ ਉਹਨੂੰ ਦੇਣਾ ਸੀ। ਸਿੱਖਾਂ ਦੀ ਤਾਂ ਉੱਧਰ ਬਹੁਤ ਬੁਰੀ ਹਾਲਤ ਹੈ, ਉਹਨਾਂ ਨੂੰ ਪਾੜ ਕੇ ਸੁੱਟਿਆ ਬੇਆਬਾਦ ਇਲਾਕਿਆਂ 'ਚ। ਜਿਹੜੇ ਪੰਜਾਬ 'ਚ ਬੈਠੇ ਨੇ ਆਪਣੀ ਜ਼ਰੂਰਤ ਨਾਲ ਹੀ ਬੈਠੇ ਨੇ। ਅਤੇ ਉਸ ਤੋਂ ਬਾਅਦ ਬਾਕੀ ਫਿਰ ਮੈਂ ਫਿਰਿਆ ਵਾਂ ਜਿੰਨਾ ਕੁ ਮੇਰੇ ਕੋਲੋਂ ਫਿਰਿਆ ਗਿਆ। ਕਿੰਨੇ ਮਹੀਨੇ ਦਾ ਵੀਜ਼ਾ ਸੀ ਤੁਹਾਡਾ? 1 ਮਹੀਨਾ 28 ਦਿਨ। 1 ਮਹੀਨਾ 28 ਦਿਨ? ਹਾਂਜੀ। 1 ਮਹੀਨਾ 28 ਦਿਨ ਤੁਸੀਂ ਉੱਥੇ ਰਹੇ? ਹਾਂਜੀ। ਉਸ ਇਲਾਕੇ 'ਚ ਮੈਂ ਇੰਨਾ ਕੁ ਫਿਰਿਆ ਵਾਂ ਕਿ ਇਹ ਗਾਣਿਆਂ 'ਚ ਚੰਡੀਗੜ੍ਹ ਦਾ ਨਾਂ ਸੁਣਦੇ ਰਹੇ। ਅੱਛਾ। ਕਿਉਂ ਬਜ਼ੁਰਗਾਂ ਦੇ ਚੰਡੀਗੜ੍ਹ ਨਹੀਂ ਸੀ ਆਉਣਾ, ਮੈਂ ਚੰਡੀਗੜ੍ਹ ਵੀ ਗਿਆ। ਅੱਛਾ, ਬਜ਼ੁਰਗ ਘਰ ਹੀ ਬੈਠੇ ਹੁੰਦੇ? ਤੁਹਾਡਾ ਵੀਜ਼ਾ ਕਿੱਥੋਂ ਦਾ ਸੀ? ਇੱਕ ਹੁੰਦਾ ਨਾ ਇਲਾਕਾ, ਇੱਕ ਥਾਣੇ ਦੀ ਹਦੂਦ ਤੱਕ ਸੀ, ਇਹ ਥਾਣੇ ਤੋਂ ਬਾਹਰ ਨਹੀਂ ਜਾ ਸਕਦੇ। ਅੱਛਾ। ਲੇਕਿਨ ਮੈਂ ਉੱਥੇ, ਅਸੀਂ ਹਰਿਆਣਾ ਛੱਡ ਕੇ ਅਤੇ ਮੈਂ ਪੰਜਾਬ 'ਚ ਵਾਪਸ ਆ ਗਿਆ, ਪੰਜਾਬ ਦੇ ਵਿੱਚ ਚੰਡੀਗੜ੍ਹ। ਉੱਥੇ ਮੈਂ ਆਇਆ, ਉੱਥੇ ਫਿਰ ਇੱਕ ਸਾਈਂ ਅਬਦੁੱਲਾ ਹੈ, ਗੁੱਜਰ ਹੀ ਸੀ ਉਹ ਵੀ, ਉਹਦੀ ਬੜੀ ਧੰਤਾ ਬੋਲੀ ਹੈ। ਅੱਛਾ। ਉਹਨਾਂ ਨੂੰ ਵੀ ਮਿਲਿਆ ਮੈਂ ਜਾ ਕੇ ਅੰਬਾਂ ਵਾਲੇ ਪਿੰਡ ਦੇ ਵਿੱਚ, ਮੇਰਾ ਇੱਕ ਰਿਸ਼ਤੇਦਾਰ ਉਹਨੇ ਜਾ ਕੇ ਮਿਲਾਇਆ। ਅੱਛਾ। ਅਤੇ ਪੰਜਕੂਲਾ ਸ਼ਹਿਰ ਉਹਨਾਂ ਦਾ, ਜਦੋਂ ਸਾਡੇ ਪਾਕਿਸਤਾਨ 'ਚ ਇਸਲਾਮਾਬਾਦ ਸ਼ਹਿਰ ਬਣਿਆ ਨਾ, ਭੁੱਟੋ ਨੇ ਬਣਾਇਆ ਅਤੇ ਇੰਦਰਾ ਗਾਂਧੀ ਨੇ ਪੰਜਕੂਲਾ ਬਣਾਇਆ ਸੀ। ਅੱਛਾ। ਬੜਾ ਖੂਬਸੂਰਤ ਕਹਿੰਦੇ, ਬੜਾ ਖੂਬਸੂਰਤ ਸ਼ਹਿਰ। ਉਹ ਵੀ ਫਿਰਿਆ ਮੈਂ, ਚੰਡੀਗੜ੍ਹ ਫਿਰਿਆ, ਫਿਰ ਜਮਨਾ ਪਾਰ ਗਿਆ ਮੈਂ ਯੂਪੀ 'ਚ। ਅੱਛਾ। ਉੱਥੇ ਇੱਕ ਮਦਰੱਸਾ ਹੈ ਜਿਹਦੀ ਬਿਸ਼ਾਰਤ ਨਬੀ ਸਲਾਤੋ ਸਲਾਮ ਨੇ ਇੱਕ ਸੈਯਦ ਨੂੰ ਦਿੱਤੀ ਸੀ। ਅੱਛਾ। ਉਹ ਮਦਰੱਸੇ ਦੇ ਵਿੱਚ ਮੈਂ ਗਿਆ, ਉਹ ਸੈਯਦ ਸਾਹਿਬ ਨੂੰ ਮਿਲ ਕੇ ਆਇਆ ਉਹਨਾਂ ਨੂੰ। ਬਹੁਤ ਵੱਡਾ ਮਦਰੱਸਾ, ਬਹੁਤ ਵਸੀ। ਤੁਹਾਨੂੰ ਰੋਕਿਆ ਤਾਂ ਨਹੀਂ ਪੁਲਿਸ ਨੇ ਜਾਂ ਕਿ ਤੁਹਾਡਾ ਵੀਜ਼ਾ ਨਹੀਂ ਇੱਧਰ ਦਾ, ਤੁਸੀਂ ਇੱਧਰ ਜਾ ਨਹੀਂ ਸਕਦੇ? ਉਹਦੇ 'ਚ ਇਹ ਵੇ ਕਿ ਪੁਲਿਸ ਮੈਨੂੰ ਰੋਕਦੀ ਸੀ, ਇੱਕ ਜਵਾਨ ਦੀ ਡਿਊਟੀ ਲੱਗੀ ਸੀ ਮੇਰੇ ਨਾਲ ਪੁਲਿਸ ਵਾਲੇ ਦੀ। ਅੱਛਾ। ਕਿ ਅੱਜ ਬੰਦਾ ਜਿੱਦਾਂ ਜਾਏ ਇੱਧਰ ਧਿਆਨ, ਮੇਰੀ ਸਕਿਉਰਟੀ ਵਾਸਤੇ, ਕਿਉਂ ਬਜ਼ੁਰਗਾਂ ਦੀ ਸਕਿਉਰਟੀ ਦੀ ਕੋਈ ਜ਼ਰੂਰਤ ਹੁੰਦੀ? ਉਹ ਤਾਂ ਘਰ ਹੀ ਰਹਿਣਾ ਸੀ ਉਹਨਾਂ ਘਰ ਰਹਿਣਾ, ਅਤੇ ਮੇਰੇ ਉਮਰ ਦੇ ਹਿਸਾਬ 'ਤੇ ਉਹਨਾਂ ਨੂੰ ਮੈਨੂੰ ਪਾਬੰਦ ਰੱਖਦੇ ਸਨ। ਮੈਂ ਉਹਨੂੰ ਕਿਹਾ ਯਾਰ ਤੂੰ ਆਪਣਾ ਕੰਮ ਕਰ। ਉਹਨੂੰ ਪਤਾ ਲੱਗ ਗਿਆ ਵੀ ਮਾਮੇ ਨੇ ਇਹਦੇ, ਇਹਨੇ ਕਿਹੜਾ ਇੱਥੇ ਕੋਈ ਧਮਾਕੇ ਕਰਨੇ ਨੇ। ਉਹਨੇ ਕਿਹਾ ਤੂੰ ਕਿਤੇ ਦੂਰ ਜਾਵੇਂ ਤਾਂ ਮੈਨੂੰ ਦੱਸੀ, ਮੈਂ ਤੇਰੇ ਨਾਲ ਜਾਵਾਂਗਾ। ਅੱਛਾ। ਲੇਕਿਨ ਮੈਂ ਉਹਨੂੰ ਵੀ ਨਹੀਂ ਦੱਸਿਆ, ਮੈਂ ਉਸੇ ਤਰ੍ਹਾਂ ਹੀ ਜਾ ਕੇ, ਸਾਨੂੰ ਉੱਧਰ ਦੀ ਬੋਲੀ ਅਤੇ ਸਾਡੀ ਜੈਨੂਇਨ ਬੋਲੀ ਨਾ ਸਾਡੀ ਘਰ ਦੀ। ਕਿਹੜੀ ਬੋਲੀ ਥੋੜ੍ਹੀ ਬੋਲ ਕੇ ਦੱਸੋ ਨਾ ਵੀ ਅਸੀਂ ਤਾਂ ਆਖਣਾ ਇੱਥੋਂ ਕਿੱਧਰ ਨੂੰ ਗਏ ਸਾਂ? ਅੱਛਾ। ਉਹ ਉਹਨਾਂ ਨੇ ਹਾਣੇ ਕਿੰਗਾ ਗਿਆ ਤਾ, ਕਿੰਗਾ ਗਏ ਸਾਂ। ਹਾਂ, ਮਤਲਬ ਕਿ ਮੈਂ ਹੁਣ ਇਕੱਲਾ ਤਾਂ ਬੋਲ ਨਹੀਂ ਸਕਦਾ, ਮੇਰੇ ਨਾਲ ਕੋਈ ਬੋਲਣ ਵਾਲਾ ਹੋਵੇਗਾ ਤਾਂ ਮੈਂ ਉਹੀ ਬੋਲੀ। ਕਿਹੜੇ ਇਲਾਕੇ? ਤੁਹਾਡੇ ਇਲਾਕੇ, ਉਸ ਇਲਾਕੇ ਦੀ ਬੋਲੀ? ਹਾਂਜੀ, ਸਹੀ ਹੋ ਗਿਆ। ਤੇ ਬੋਲ ਲੈਂਦੇ ਸੀ ਤੁਸੀਂ? ਪੂਰੀ ਹੁਣ ਵੀ ਬੋਲ ਲੈਣਾ, ਮੇਰੇ ਨਾਲ ਹੁਣ ਬੋਲਣ ਵਾਲਾ ਹੋਵੇਗਾ ਮੈਂ ਪੂਰੀ ਬੋਲਾਂਗਾ। ਬਜ਼ੁਰਗ ਤਾਂ ਇੱਧਰ ਆ ਕੇ ਉਹੀ ਤੁਹਾਡੇ ਨਾਲ ਬੋਲਦੇ ਨੇ? ਉਹੀ ਬੋਲਦੇ ਨੇ ਘਰ ਦੇ ਵਿੱਚ, ਸਾਡੀ ਉਹੀ ਬੋਲੀ ਚੱਲਦੀ। ਸਹੀ ਸਹੀ। ਅਸੀਂ ਇੱਧਰ ਦੇ ਜੰਪਾਲਾ, ਸਾਡੇ ਇੱਧਰ ਦੀ ਬੋਲੀ, ਇੱਧਰ ਲੋਕਾਂ ਨਾਲ ਪਿੰਡਾਂ ਦੇ ਵਿੱਚ ਬਹਿ ਕੇ ਉੱਧਰ ਮੈਨੂੰ ਬੋਲੀ ਤੋਂ ਪਹਿਚਾਣਨਾ ਸੀ ਉਹਨਾਂ ਨੇ। ਬਾਕੀ ਕੱਪੜੇ ਲਿਬਾਸ ਤੋਂ ਪਛਾਣਨੇ ਆ ਉੱਧਰ। ਅੱਛਾ। ਜੁੱਤੀ ਕੱਪੜੇ ਤੋਂ, ਮੈਂ ਜੁੱਤੀ ਕੱਪੜੇ ਵੀ ਲਾ ਦਿੱਤੇ ਉਸੇ ਦਿਨ, ਉਹਨਾਂ ਦੇ ਜਿਵੇਂ ਪਜਾਮਾ ਪਾਉਂਦੇ ਨੇ, ਬੁਰਸ਼ਟ ਪਾਉਂਦੇ ਨੇ। ਉਹਦੇ ਨਾਲ ਗੱਲ ਕੀਤੀ ਸੀ ਕਿ ਤੂੰ ਛੱਡ ਕੇ ਪ੍ਰਾਹੁਣਿਆਂ ਨੂੰ ਆ ਜਾਵੀਂ। ਬਾਅਦ ਦੇ ਵਿੱਚ ਉਦੋਂ ਜਦੋਂ ਤੋੜ ਪਹੁੰਚੇ, ਪਿੱਛੋਂ ਫੋਨ ਆ ਗਿਆ ਕਿ ਮਹਿਮਾਨ ਹੋਰ ਆਏ ਨੇ ਮਿਲਣ ਵਾਸਤੇ। ਉਹਨੂੰ ਕਿਹਾ ਜਿਹੜਾ ਰੁੱਖ ਜਾ ਖਾਣਾ ਖਾ ਲੈਣਾ, ਸਾਨੂੰ ਨਾਲ ਹੀ ਲੈ ਜਾਵੀਂ। ਉਹਨੂੰ ਫੋਨ ਆ ਗਿਆ ਉਹ ਸਿੱਖ ਨੂੰ, ਉਹ ਕੋਈ ਪੱਕਾ ਲੱਗਾ ਸੀ ਕਿਸੇ ਸਵਾਰੀ ਦੇ ਨਾਲ। ਉਹਨੇ ਕਿਹਾ ਵੀ ਆ, ਉਹਨੇ ਕਿਹਾ ਮੈਂ ਨਹੀਂ ਆ ਸਕਦਾ, ਮੈਂ ਮਹਿਮਾਨਾਂ ਦੇ ਨਾਲ, ਮੈਂ ਉਹਦੀ ਗੱਲ ਸੁਣ ਲਿਆ ਸਰਦਾਰ ਦੀ। ਉਹਨੇ ਕਿਹਾ ਮੈਂ ਤੈਨੂੰ ਪੂਰੇ ਮਹੀਨੇ ਦੀ ਪੇਮੈਂਟ ਨਹੀਂ ਕਰਨੀ। ਉਹਨੇ ਕਿਹਾ ਮੈਂ ਤੇਰੇ ਨਾਲ ਜਾਣਾ ਹੀ ਨਹੀਂ ਕਰਨਾ, ਮੇਰੇ ਐਡੇ ਖਾਸ ਮਹਿਮਾਨ ਨੇ ਕਿ ਮੈਂ ਛੱਡ ਕੇ ਆ ਹੀ ਨਹੀਂ ਸਕਦਾ। ਮੈਂ ਉਹਨੂੰ ਖੁਦ ਕਿਹਾ
ਸਾਡੇ ਕੋਲ ਗਲਤੀ ਹੋ ਗਈ ਤੈਨੂੰ ਆਖਿਆ ਤੇ ਅਸੀਂ ਹੋਰ ਗੱਡੀ ਲੈ ਕੇ ਆ ਜਾਵਾਂਗੇ ਉਹਨੇ ਕਿਹਾ ਹੋਵੇ ਪਾਕਿਸਤਾਨ ਨੂੰ ਆਇਆ ਤੇ ਮੈਂ ਛੱਡ ਕੇ ਚਲਾ ਜਾਵਾਂ ਸਰਦਾਰ ਨੇ ਕਿਹਾ ਹਾਂ ਉਹਨੇ ਕਿਹਾ ਮੇਰੀ 12 ਮਹੀਨੇ ਦੀ ਰੋਜ਼ੀ ਲੱਗੀ ਜਾਂਦੀ ਤੇ ਜਾਵੇ ਉਹਨੇ ਕਿਹਾ ਆਪੇ ਗੁਰੂ ਵਾਰਸ ਹੋਰ ਦੇ ਦੇਵੇਗਾ ਬੜੀ ਗੱਲ ਉਹਨੇ ਜਦੋਂ ਉਹਨਾਂ ਜੀਆਂ ਨੇ ਟੋਰਿਆ ਹਾਲੇ ਵੀ ਗੱਲ ਕਰੀਏ ਉਹ ਮੰਦਰ ਸਾਹਮਣੇ ਆ ਜਾਂਦਾ